ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸਾਖੀ ਤਾਰਾ ਸਿੰਘ ਕੀ ਸੁਣ ਸੋ ਬੁੱਧ ਨਿਧਾਨ। ਭਾਈ ਰਤਨ ਸਿੰਘ ਜੀ ਕਹਿੰਦੇ ਆ, ਹੁਣ ਤੁਹਾਨੂੰ ਅਸੀਂ ਤਾਰਾ ਸਿੰਘ ਦੀ ਸਾਖੀ ਸੁਣਾਨੇ ਆ, ਸੁਣੋ ਖਾਲਸਾ ਜੀ। ਪਾਏ ਡਲ ਮਦ ਸਿੰਘ ਭਇਓ ਬੁੱਟਰ ਗੋਤ ਪ੍ਰਧਾਨ। ਇਹ ਪਿੰਡ ਹੈ ਡਲ ਔਰ ਵਾਂ, ਦੋ ਨੇੜੇ ਨੇੜੇ ਹਨ, ਇਸ ਕਰਕੇ ਇਕੱਠਾ ਹੀ ਡਲ ਵਾਂ ਬੋਲ ਦਿੰਦੇ ਆ। ਵਾਂ ਪਿੰਡ ਦੇ ਵਿੱਚ ਬੁੱਟਰ ਗੋਤ ਦੇ ਬਹੁਤ ਸਾਰੇ ਜ਼ਿਮੀਦਾਰ ਜੱਟ ਰਹਿੰਦੇ ਆ। ਬੁੱਟਰਾਂ ਦੇ ਵਿੱਚ ਤਾਰਾ ਸਿੰਘ ਬੜਾ ਬਲੀ ਝੱਠੀ ਤਪੀ ਯੋਧਾ ਸਿੰਘ ਹੋਇਆ ਹੈ। ਛੱਪੇ ਛੰਦ ਹਠੀ ਹਠੀ ਤਪੀ ਜਤਵਾਨ, ਰਹਿਤ ਵੈ ਰਹਿ ਸੋ ਚੰਗੀ। ਹਠੀ ਤਪੀ ਸੀਗਾ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਨਾ, ਭਜਨ ਕਰਨਾ। ਜਪੀ ਤਪੀ ਸਿੰਘ ਸੀ ਬੜਾ, ਜਤੀ ਸਤੀ ਵੀ ਸੀਗਾ, ਔਰ ਰਹਿਤ ਵਿੱਚ ਬੜਾ ਪਰਪੱਕ ਸਿੰਘ ਸੀਗਾ ਭਾਈ ਤਾਰਾ ਸਿੰਘ। ਨੀਲ ਬਸਤਰ ਤਨ ਸਜੈ ਸਜੈ ਤਨ ਸ਼ਸਤਰ ਜੰਗੀ। ਜੋ ਨਿਹੰਗਾ ਸਿੰਘਾਂ ਦਾ ਸਰੂਪ ਹੈ, ਜੋ ਕਲਗੀਧਰ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਖਾਲਸਾ ਸਾਜਿਆ ਸੀ, ਉਸ ਵੇਲੇ ਖਾਲਸਾ ਜੀ ਨੀਲੇ ਬਸਤਰ ਹੀ ਪਵਾਏ ਸੀਗੇ। ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਜਿਹੜੀਆਂ, ਉਹਦੇ ਜਿਹੜੀ ਲਾਸਟ ਵਾਰ ਹੈ 41ਵੀਂ ਵਾਰ ਦੂਸਰੇ ਭਾਈ ਗੁਰਦਾਸ ਜੀ ਦੀ, ਉਹਦੇ 'ਚ ਲਿਖਿਆ ਹੈ ਕਿ ਗੁਰੂ ਗੋਬਿੰਦ ਹੋਏ ਪ੍ਰਗਟਿਆ 10ਵੇਂ ਅਵਤਾਰਾ, ਜਿਨ ਅਲੱਖ ਅਪਾ ਨਿਰੰਜਨਾ ਜਪਿਓ ਕਰਤਾਰਾ, ਨਿਜ ਪੰਥ ਚਲਾਇਓ ਖਾਲਸਾ ਧਰ ਤੇਜ ਕਰਾਰਾ, ਸਿਰ ਕੇਸ ਧਾਰ ਗੈ ਖੜਗ ਕੋ ਸਭ ਦੁਸ਼ਟ ਪਛਾਰਾ, ਤਦ ਖੁਦੇ ਸਿੰਘ ਪੁਚੰਗੀਏ ਨੀਲੰਬਰ ਧਾਰਾ। ਨੀਲਾ ਬਾਣਾ ਸੀਗਾ ਉਸ ਵੇਲੇ ਪੰਜਾਂ ਪਿਆਰਿਆਂ ਨੂੰ ਜੋ ਪਵਾਇਆ। ਬਾਬਾ ਤਾਰਾ ਸਿੰਘ ਜੀ ਵੀ ਹਰ ਵੇਲੇ ਨੀਲਾ ਬਾਣਾ ਪਾ ਕੇ, ਸੀਸ ਦੇ ਉੱਤੇ ਫਰਲੇ ਵਾਲਾ ਉੱਚਾ ਦਮਾਲਾ ਸਜਾ ਕੇ, ਚੱਕਰ ਖੰਡੇ ਤੋੜੇ ਸਜਾ ਕੇ, ਬੜੇ ਰਹਿਤ ਬਹਿਤ ਚ ਪੱਕੇ ਸਿੰਘ ਸਨ। ਗੁਰਬਾਣੀ ਹਿੱਤ ਰੱਖੇ ਸਿਦਕ ਗੁਰ ਚਰਨਨ ਧਾਰੇ, ਅੱਠੇ ਪੈਰ ਗੁਰਬਾਣੀ ਨਾਲ ਪ੍ਰੇਮ ਕਰਨਾ, ਅੰਮ੍ਰਿਤ ਵੇਲੇ ਤੋਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਨੀ, ਸਾਰਾ ਦਿਨ ਗੁਰਬਾਣੀ ਪੜ੍ਹਦੇ ਰਹਿਣਾ, ਗੁਰਬਾਣੀ ਸੁਣਦੇ ਰਹਿਣਾ, ਨਾਮ ਜਪਦੇ ਰਹਿਣਾ, ਸੇਵਾ ਸਿਦਕ ਗੁਰੂ ਦੇ ਚਰਨਾਂ ਤੇ, ਹੋਰ ਕਿਸੇ ਤੇ ਭਰੋਸਾ ਨਹੀਂ, ਇੱਕ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖਦੇ ਸਨ। ਮੁਖ ਤੇ ਕੱਢੈ ਜੋ ਬਚਨ ਸਤੀ ਜਿਮ ਸੋ ਪ੍ਰਿਤ ਪਾਰੀ, ਆਪਣੇ ਮੂੰਹ ਤੋਂ ਜੋ ਬਚਨ ਨਿਕਲ ਜਾਵੇ ਉਹਦੇ ਪਿੱਛੇ ਆਪਣਾ ਸੀਸ ਦੇਣ ਤੱਕ ਜਾਂਦੇ ਸਨ। ਬਚਨ ਨਹੀਂ ਸੀ ਹਾਰਦੇ, ਸੂਰ ਬੀਰ ਬਚਨ ਕੇ ਬਲੀ, ਮੂੰਹ ਤੋਂ ਜੋ ਬਚਨ ਕੱਢ ਦਿੱਤਾ, ਜਿਵੇਂ ਸਤੀ ਆਪਣਾ ਸਤ ਪਾਲਦੀ ਹੈ ਨਾ, ਇਹਦਾ ਭਾਈ ਤਾਰਾ ਸਿੰਘ ਜੀ ਨਿਹੰਗ ਸਿੰਘ ਆਪਣਾ ਬਚਨ ਪਾਲਦੇ ਸਨ। ਦੰਗਿਆਂ ਮਹਿ ਪ੍ਰਥਮ ਉਸੈ ਧਰੀਐ ਨਾਮ ਗਿਨਾਏ, ਕਹਿੰਦੇ ਦੰਗਿਆਂ ਦੰਗਈਆਂ ਵਿੱਚੋਂ, ਦੰਗਈਆਂ ਨੂੰ ਮੈਂ ਜਿਹੜੇ ਲੜਾਕੇ, ਦੰਗਈਆਂ ਦਾ ਮਤਲਬ ਇਹ ਨਹੀਂ ਵੀ ਰਾਹ ਜਾਂਦਿਆਂ ਦੰਗਾ ਕਰ ਲੈਣਾ, ਐਵੇਂ ਕਿਸੇ ਦਾ ਸਿਰ ਪਾੜ ਦੇਣਾ, ਕਿਸੇ ਦੇ ਲੱਤ ਬਾਂਹ ਤੋੜ ਦੇਣੀ, ਕਿਸੇ ਦੀ ਦੁਕਾਨ ਸਾੜ ਦੇਣੀ, ਇਹ ਦੰਗੇ ਨਹੀਂ ਜਿਹੜੇ ਆਪਾਂ ਦੰਗੇ ਸਮਝਦੇ ਹਾਂ, ਇਹ ਦੰਗੇ ਨਹੀਂ ਖਾਲਸਾ ਕਰਦਾ। ਵੀ ਐਵੇਂ ਕਿਸੇ ਰਾਹ ਜਾਂਦੇ ਗਰੀਬ ਨੂੰ ਮਾਰ ਦਿਓ, ਕਿਸੇ ਦੀ ਲੱਤ ਬਾਂਹ ਤੋੜ ਦਿਓ, ਕਿਸੇ ਨੂੰ ਲੁੱਟ ਲਓ, ਇਹ ਨਹੀਂ। ਧਰਮ ਵਾਸਤੇ ਯੁੱਧ ਕਰਨਾ ਉਹ ਦੰਗੇ, ਦੰਗਈਆਂ ਮੈਂ ਲੜਾਕੇ ਜੁਝਾਰੂਆਂ ਵਿੱਚੋਂ ਤਾਰਾ ਸਿੰਘ ਦਾ ਪਹਿਲਾ ਨੰਬਰ ਸੀਗਾ। ਕਹਿੰਦੇ ਤਾਰਾ ਸਿੰਘ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਸਮਾਂ ਵੇਖਿਆ ਹੋਇਆ ਸੀ, ਆਨੰਦਪੁਰ ਸਾਹਿਬ ਜਾ ਕੇ ਉਹਨੇ 10ਵੇਂ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਛਕਿਆ ਸੀ। ਕਹਿੰਦੇ ਹਾਂਜੀ, ਜਾਏ ਬੁਲਾਏ ਜੋ ਘਰ ਪਰੈ ਲੈ ਆਪਣੇ ਠੀਕ ਟਿਕਾਏ। ਕਦੇ ਤਾਰਾ ਸਿੰਘ ਇੰਨਾ ਲੜਾਕੂ ਸੀਗਾ ਵੀ ਦੂਜੇ ਦੇ ਘਰ ਬੁਲਾ ਜਾਂਦੀ, ਉਹਨੂੰ ਆਵਾਜ਼ ਮਾਰ ਲੈਂਦਾ ਸੀ ਮੇਰੇ ਘਰ ਵੀ ਫੇਰਾ ਪਾ ਜਾਈ ਜਰਾ। ਲੜਾਈ ਦੂਜਿਆਂ ਦੇ ਘਰ ਜਾਂਦੀ ਹੋਵੇ ਨਾ, ਉਹਨੂੰ ਕਹਿੰਦਾ ਸੀ ਜਰਾ ਸਾਡੇ ਘਰ ਵੀ ਚਰਨ ਪਾ ਕੇ ਜਾਈ, ਯਾਨੀ ਲੜਾਈ ਬੁੱਲ ਲੈਣ ਵਾਲਾ ਸਿੰਘ ਸੀਗਾ। ਦੋਹਰਾ ਸੀਸ ਧਰੇ ਹੱਥ ਪੁਰ ਫਿਰੈ ਨਹਿ ਮਰਨੋ ਸੰਕਾਈ, ਉਹ ਆਪਣੀ ਜਾਨ ਤਲੀ ਦੇ ਧਾਰ ਕੇ ਰੱਖਦਾ ਸੀ ਹਰ ਵੇਲੇ, ਮਰਨੋ ਨਹੀਂ ਸੀ ਸੰਗਦਾ ਬਾਬਾ ਤਾਰਾ ਸਿੰਘ ਨਿਹੰਗ ਸਿੰਘ। ਸਿਰੋਂ ਪਰੇ ਡੇਰਾ ਤਿਸੈ ਐਸੋ ਰਹਿ ਸੁਭਾਈ, ਸਿਰੋਂ ਪਰੇ ਡੇਰਾ ਸੀ, ਜਿਹੜੇ ਵੇਲੇ ਮਰਜ਼ੀ ਆ ਜੇ ਮੌਤ, ਕੱਲ ਆਉਂਦੀ ਅੱਜ ਆ ਜੇ, ਅੱਜ ਆਉਂਦੀ ਹੁਣ ਆ ਜੇ, ਤਿਆਰ ਪਰ ਤਿਆਰ ਕਮਰ ਕਸਾ ਲੱਗਾ ਹੀ ਰਹਿੰਦਾ ਸੀ। ਕਮਰ ਕਸੇ ਦਾ ਹੀ ਮਤਲਬ ਹੈ ਵੀ ਤਿਆਰੀ ਰੱਖਣੀ ਤੁਰਨ ਦੀ ਸੰਸਾਰ ਤੋਂ, ਹਰ ਵੇਲੇ ਕਾਤਰੇ ਸ਼ਸਤਰ ਸਜਾਈ ਰੱਖਣੇ, ਦੁਸ਼ਮਣ ਆਏਗਾ ਲੜਾਂਗੇ ਸ਼ਹੀਦ ਹੋ ਜਾਂਗੇ, ਏਦਾਂ ਦੀ ਬਿਰਤੀ ਸੀ ਤਾਰਾ ਸਿੰਘ ਨਿਹੰਗ ਸਿੰਘ ਦੀ। ਜਬ ਬੰਦੋ ਹੁਤੋ ਜੀਵ ਤੋ ਉਨ ਲੀਓ ਤੁਰਕ ਹਰਾਈ, ਇਹ ਜਦੋਂ ਬਾਬਾ ਬੰਦਾ ਬਹਾਦਰ ਆਇਆ ਸੀ ਉਦੋਂ ਇਹ ਤਾਰਾ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਮੰਨ ਕੇ ਉਹਦੀ ਫੌਜ ਵਿੱਚ ਸ਼ਾਮਿਲ ਹੋਏ ਸੀ।
ਸਰਹੰਦ ਫਤਿਹ ਵਿਚ ਵੀ ਤਾਰਾ ਸਿੰਘ ਨੇ ਬੜੀਆਂ ਮਾਰਾਂ ਮਾਰੀਆਂ ਸਨ। ਖੁਸ਼ਾਮਦ ਕਰ ਕਰ ਸਿੰਘਨ ਕੀ ਲੇਵੈ ਮੁਲਕ ਬਸਾਈ। ਤੇ ਤੁਰਕਾਂ ਨੇ ਜਦੋਂ ਬਾਬਾ ਬੰਦਾ ਸਿੰਘ ਨੂੰ ਸ਼ਹੀਦ ਕਰ ਦਿੱਤਾ ਦਿੱਲੀ ਦੇ ਵਿੱਚ, ਫਿਰ ਉਹਨਾਂ ਨੇ ਸੋਚਿਆ ਵੀ ਜਿਹੜੇ ਤੱਤ ਖਾਲਸੇ ਵਾਲੇ ਨੇ ਇਹਨਾਂ ਨੂੰ ਠੰਡੇ ਰੱਖੀਏ ਕਿਸੇ ਤਰ੍ਹਾਂ, ਤੱਤ ਖਾਲਸੇ ਵਾਲੇ ਨਾ ਦੰਗਾ ਕਰ ਦੇਣ ਹੁਣ ਕਿਤੇ। ਉਹ ਸਿੰਘਾਂ ਨੂੰ ਇਹ ਕਹਿ ਕੇ ਵੀ ਖਾਲਸਾ ਜੀ ਰਾਜ ਤੁਹਾਡਾ, ਸਰਕਾਰ ਤੁਹਾਡੀ, ਮੁਲਕ ਤੁਹਾਡਾ, ਅਸੀਂ ਤਾਂ ਤੁਹਾਡੇ ਨੌਕਰ ਹਾਂ। ਸਰਕਾਰੀ ਬੰਦੇ ਬੜੇ ਚਲਾਕ ਸੀਗੇ, ਉਹਨਾਂ ਨੇ ਸਿੰਘਾਂ ਦੀਆਂ ਖੁਸ਼ਾਮਦਾਂ ਕਰਨੀਆਂ ਸ਼ੁਰੂ ਕਰ ਦਿੱਤੀ। ਤੱਤ ਖਾਲਸੇ ਦੇ ਸਿੰਘਾਂ ਨੂੰ ਜਗੀਰਾਂ ਦੇ ਤੀਆਂ, ਸਿੰਘੋ ਆਹ ਜਗੀਰਾਂ ਲਓ, 10-20 ਕਿੱਲੇ ਇੱਕ ਇੱਕ ਸਿੰਘ ਨੂੰ ਦੇ ਛੱਡੇ, ਹਲਵਾਈ ਜਾਓ, ਖੇਤੀ ਕਰੀ ਜਾਓ, ਲੰਗਰ ਛਕੀ ਜਾਓ, ਕਿਰਪਾ ਕਰਕੇ ਦੰਗਾ ਫਸਾਦ ਨਾ ਕਰਿਆ ਜੇ। ਇਹ ਤਾਂ ਹੱਥ ਜੋੜ ਜੋੜ ਕੇ ਨਾ ਤਾਰਾ ਸਿੰਘ ਵਰਗਿਆਂ ਨੂੰ ਥਾਂ ਥਾਈ ਜਗੀਰਾਂ ਦੇ ਕੇ ਸਰਕਾਰ ਠੰਡਾ ਰੱਖਣਾ ਚਾਹੁੰਦੀ ਸੀ। ਲੋਟ ਪੋਟ ਸਿੰਘਣ ਰੱਖੈ ਤੱਤੀ ਲੱਖ ਟਲ ਜਾਹੀ। ਉਹ ਹਰ ਤਰ੍ਹਾਂ ਨਾਲ ਲੋਟ ਪੋਟ ਕਰਕੇ ਸਿੰਘਾਂ ਨੂੰ ਰੱਖਦੇ ਸੀ ਵੀ ਸਿੰਘ ਸਾਡੇ ਨਾਲ ਰਹਿਣ, ਤੱਦੀ ਨਾ ਕਰਨ, ਕਿਤੇ ਲੜਾਈ ਨਾ ਕਰਨ, ਕਿਉਂਕਿ ਇਹ ਖੰਡੇ ਦੀ ਧਾਰ ਚੋਂ ਪੈਦਾ ਹੋਏ ਨੇ, ਇਹਨਾਂ ਨੇ ਅਮਨ ਨਾਲ ਬਹਿਣਾ ਕੋਈ ਨਹੀਂ। ਜਿਵੇਂ ਕਿਵੇਂ ਹੋਵੇ ਸਿੰਘ ਟਲੇ ਰਹਿਣ, ਸਰਕਾਰ ਇਹ ਚਾਹੁੰਦੀ ਸੀ ਉਸ ਵੇਲੇ। ਬੰਦੋ ਮਾਰਿਓ ਜਬ ਉਹਨੇ ਬਿਨ ਖਤਿਓ ਸਿੰਘਨ ਖਪਾਹੇ। ਜਦੋਂ ਬੰਦਾ ਸਿੰਘ ਸ਼ਹੀਦ ਹੋ ਗਿਆ ਦਿੱਲੀ ਦੇ ਵਿੱਚ, ਤੇ ਉਸ ਵੇਲੇ ਬਹੁਤ ਸਾਰੇ ਸਿੰਘ ਵੀ ਨਾਲ ਸ਼ਹੀਦ ਕਰ ਦਿੱਤੇ। ਚਾਉ ਪਈ ਹੁਤੀ ਤਾਰੇ ਸਿੰਘ ਦਈ ਜਗੀਰ। ਉਹਨਾਂ ਦਿਨਾਂ ਵਿੱਚ ਤੱਤ ਖਾਲਸੇ ਨੂੰ ਠੰਡਾ ਕਰਕੇ ਰੱਖਣ ਵਾਸਤੇ ਜਗੀਰਾਂ ਦਿੱਤੀਆਂ ਸਨ। ਸਰਕਾਰ ਨੇ ਭਾਈ ਤਾਰਾ ਸਿੰਘ ਜੀ ਨਿਹੰਗ ਸਿੰਘ ਨੂੰ ਵੀ ਕਈ ਕਿੱਲੇ ਜ਼ਮੀਨ ਦਿੱਤੀ ਹੋਈ ਸੀ ਵੀ ਤੁਸੀਂ ਇੱਥੇ ਬੈਠੇ ਰਹੋ ਆਰਾਮ ਦੇ ਨਾਲ, ਅਸੀਂ ਤੁਹਾਨੂੰ ਚਾਹੁੰਦੇ ਹਾਂ ਵੀ ਤੁਸੀਂ ਭਜਨ ਬਾਣੀ ਪੜ੍ਹੋ, ਨਾਮ ਜਪੋ, ਅਤੇ ਕਿਰਪਾ ਕਰਕੇ ਸਾਡੇ ਵੱਲ ਮਿਹਰ ਦੀ ਨਿਗਾਹ ਰੱਖਿਆ ਜੇ, ਕਿਤੇ ਸਾਡੇ ਵੱਲ ਨਾ ਹੋ ਜਾਇਆ ਜੇ। ਸਰਕਾਰ ਸਿੰਘਾਂ ਨੂੰ ਠੰਡਾ ਰੱਖਦੀ ਸੀ। ਬੁੰਗੋ ਚਿਨਿਓ ਥੋ ਤਿਹ ਸਿੰਘ ਵੀਰ। ਭਾਈ ਤਾਰਾ ਸਿੰਘ ਜੀ ਨਿਹੰਗ ਸਿੰਘ ਨੇ ਆਪਣੇ ਪਿੰਡ ਦੇ ਬਾਹਰ ਬਾਹਰ ਇੱਕ ਬੁੰਗਾ ਬਣਾ ਲਿਆ, ਉੱਚਾ ਸਾਰਾ ਬੁੰਗਾ ਬੁਰਜ ਜਿਵੇਂ ਹੁੰਦਾ ਨਾ, ਉਹ ਪੁਰਾਣੇ ਸਿੰਘ ਬੁਰਜ ਬਣਾ ਕੇ ਉੱਤੇ ਅਤੇ ਉਹਦੇ 'ਚ ਮੋਰਚੇ ਬਣਾ ਕੇ ਰੱਖ ਦਿੰਦੇ ਸੀ, ਜੇ ਗੋਲੀ ਚਲਾਉਣੀ ਪੈ ਜਾਵੇ ਤਾਂ ਉਹਦੇ ਵਿੱਚੋਂ ਚਲਾ ਸਕੀਏ, ਅਤੇ ਉਹ ਬੁੰਗੇ ਉੱਚੇ ਉੱਚੇ ਸਿੰਘਾਂ ਨੇ ਬਣਾਏ ਸਨ। ਤਾਰੇ ਸਿੰਘ ਨਹਿ ਸਮਾਂ ਨਿਹਾਰਿਓ। ਬਾਬੇ ਤਾਰਾ ਸਿੰਘ ਜੀ ਜਿਹੜੇ ਸੀਗੇ ਉਹ ਸੀਗੇ ਲੜਾਕੇ, ਯਾਨੀ ਕੜਕਦਾਰ ਪਹਿਰੇ ਬਿਰਤੀ ਵਾਲੇ, ਉਹ ਇਸ ਸਮੇਂ ਨੂੰ ਸਮਝਦੇ ਸੀ ਵੀ ਇਹ ਤਾਂ ਸਾਡਾ ਬੇਕਾਰ ਹੀ ਲੰਘ ਰਿਹਾ, ਲੜਾਈ ਤਾਂ ਗਲ ਆਉਂਦੀ ਨਹੀਂ ਪਈ, ਕੋਈ ਸਾਨੂੰ ਜੰਗ ਯੁੱਧ ਕਰਨਾ ਚਾਹੀਦਾ, ਸਾਨੂੰ ਸਾਜਿਆ ਹੀ ਖਾਲਸੇ ਨੂੰ, ਮਹਾਰਾਜ ਨੇ ਖਾਲਸਾ ਸੋਏ ਜੋ ਕਰਿਆ ਨਿੱਤ ਜੰਗ, ਖਾਲਸਾ ਸੋਏ ਜੋ ਚੜ੍ਹਿਆ ਤੁਰੰਗ, ਅਤੇ ਹੁਣ ਵਿਹਲੇ ਬੈਠੇ ਹਾਂ, ਕੰਮ ਕੋਈ ਨਹੀਂ, ਅਤੇ ਉਹ ਇਹੀ ਸੋਚਦੇ ਸੀ ਵੀ ਕੋਈ ਜੰਗ ਯੁੱਧ ਬਣੇ ਅਤੇ ਸ਼ਹੀਦੀ ਪਾ ਜਾਈਏ। ਵਹੀ ਰੱਖਿਓ ਉਹਨ ਸਿੱਡਾ ਧਾਰਿਓ। ਉਹਨੇ ਉਹੀ ਸਿਰੜ ਰੱਖਿਆ, ਜਿੱਦ ਉਹੀ ਰੱਖੀ ਵੀ ਅਸੀਂ ਨਹੀਂ ਕਿਸੇ ਦੀ, ਜਗੀਰਾਂ ਸਾਡੀਆਂ ਨੇ, ਮਾਏ ਇਹ ਕੌਣ ਨੇ ਦੇਣ ਵਾਲੇ। ਉਹ ਵਿਚਾਰੇ ਦੇ ਕੇ ਜਾਂਦੇ ਹੱਥ ਜੋੜ ਕੇ ਵੀ ਠੰਡੇ ਰਹੋ, ਇਹ ਕਹਿੰਦੇ ਤੇ ਸਾਡੀਆਂ ਨੇ, ਤੁਸੀਂ ਕਿਉਂ ਦੇ ਦੇਣ ਵਾਲੇ। ਏਦਾਂ ਇਹ ਸਰਕਾਰ ਨੂੰ ਵੀ ਅੱਖਾਂ ਕੱਢਿਆ ਕਰਦਾ ਸੀ ਤਾਰਾ ਸਿੰਘ। ਪਹਿਲੀ ਬਾਣੋ ਟਲੈ ਸੋ ਨਾਹੀ। ਉਹ ਜਿਹੜੀ ਉਹਦੀ ਪਹਿਲੀ ਆਦਤ ਸੀ ਲੜਨ ਭੜਨ ਦੀ, ਜੰਗ ਯੁੱਧ ਕਰਨ ਦੀ, ਉਹ ਤੋਂ ਟਲਦਾ ਨਹੀਂ ਸੀ ਤਾਰਾ ਸਿੰਘ। ਦੰਗੋ ਫੰਗੋ ਰੱਖੈ ਮਚਾਈ। ਦੰਗਾ ਫੰਗਾ ਤੇ ਹਰ ਵੇਲੇ ਮਚਾ ਕੇ ਰੱਖਦਾ ਸੀ, ਥਾਂ ਥਾਂ ਤੇ ਉਹਦੇ ਦਬਕਾ ਸੀ ਉਹਦਾ ਪੂਰਾ। ਰਾਹ ਜਾਂਦੀ ਲੈ ਕਾਏ ਸਮੋਲ। ਲੜਾਈ ਦੂਜੇ ਦੇ ਘਰ ਜਾਂਦੀ, ਆਪਣੇ ਘਰ ਮੰਗਾ ਲੈਂਦਾ ਸੀ, ਕਹਿੰਦਾ ਸੀ ਮੇਰੇ ਘਰ ਜਰਾ ਚਰਨ ਪਾ ਕੇ ਜਾਈ, ਯਾਨੀ ਲੜਾਈ ਮੁੱਲ ਲੈਂਦਾ ਸੀਗਾ। 10-5 ਦੰਗਈਆਂ ਰੱਖੈ ਸੋ ਕੋਲ। 10-5 ਸਿੰਘ ਲੜਾਕੇ ਵੀ ਉਹਦੇ ਕੋਲ ਹਰ ਵੇਲੇ ਰਹਿੰਦੇ ਸੀ, ਖਾੜਕੂ ਸਿੰਘ। ਜਿੱਤ ਜਿੱਤ ਤੇ ਕੋ ਲਿਆਵੈ ਉਲਾਂਭੇ। ਜੇ ਕੋਈ ਸਿੰਘ ਉਲਾਂਭਾ ਲੈ ਕੇ ਆਉਂਦਾ ਸੀ ਨਾ, ਤੇ ਉਹ ਖੁਸ਼ ਹੁੰਦਾ ਸੀ, ਕਹਿੰਦਾ ਚੰਗਾ ਕੋਈ ਨੀ, ਤਿਆਰ ਬਰ ਤਿਆਰ ਫੌਜ ਰਹਿੰਦੀ ਹੈ, ਤੇ ਉਲਾਂਭੇ ਤੋਂ ਡਰਦਾ ਨਹੀਂ ਸੀਗਾ। ਬਹੁਤ ਹਿੱਤ ਕਰ ਤਿਸ ਵਹਿ ਸਾਂਭੇ। ਜੇ ਕੋਈ ਸਿੰਘ ਦੰਗਾ ਫਸਾਦ ਕਰਕੇ ਆਉਂਦਾ ਸੀ ਤੇ ਤਾਰਾ ਸਿੰਘ ਨੂੰ ਪਿਆਰ ਨਾਲ ਸਾਂਭਦਾ ਸੀ, ਆ ਜਾ ਭਾਈ ਲੰਗਰ ਪਾਣੀ ਛਕ, ਆਰਾਮ ਨਾ ਬਹਿ, ਕੋਈ ਗੱਲ ਨਹੀਂ, ਫਿਕਰ ਨਾ ਕਰ। ਤੇ ਕਈ ਆਉਂਦੇ ਸੀ ਵੀ ਤੁਹਾਡੇ ਸਿੰਘਾਂ ਨੇ ਆਹ ਕਰਤਾ, ਤੁਹਾਡੇ ਸਿੰਘਾਂ ਨੇ ਉਹ ਕਰਤਾ, ਉਹ ਕਹਿੰਦਾ ਸੀ ਸਾਡਾ ਕੰਮ ਹੀ ਇਹ ਕਰਨਾ। ਏਦਾਂ ਦਾ ਸੂਰਮਾ ਸੀਗਾ। ਸੋ ਮਰਨੇ ਤੇ ਡਰੈ ਨਾ ਮੂਲ। ਮੌਤ ਤੋਂ ਤਾਂ ਡਰਦਾ ਹੀ ਨਹੀਂ ਸੀ, ਮੌਤ ਤੇ ਉਹ ਤੋਂ ਕੰਬਦੀ ਸੀਗੀ, ਇਹੋ ਜਿਹਾ ਸੀ ਸਿੰਘ। ਹਿਮ ਕਰ ਦੰਗੋ ਰੱਖੈ ਜ਼ਰੂਰ। ਤਾਰਾ ਸਿੰਘ ਨਿਹੰਗ ਸਿੰਘ ਬਾਹਲਾ ਹੀ ਸੂਰਮਾ ਲੜਾਕਾ, ਤੇ ਬਿਰਤੀ ਉਹਦੀ ਇਹੋ ਜਿਹੀ ਹਰ ਵੇਲੇ ਮੌਤ ਨੂੰ ਬਸ ਮਖੌਲਾਂ ਕਰਦਾ ਸੀ। ਔਰ ਤਰਫ ਜੋ ਕਾਇਸ ਜਾਵੇ। ਕਿਸੇ ਘਰ ਹੋਰ ਲੜਾਈ ਜਾਂਦੀ ਹੋਵੇ, ਕੋਈ ਬਲਾ ਕਿੱਧਰ ਤੁਰੀ ਜਾਂਦੀ ਹੋਵੇ, ਸੱਤ ਪਾਤ ਦੋਏ ਪਹਿਰ ਕਟਾਵੇ, ਉਹਨੂੰ
ਕਹਿੰਦਾ ਸੀ ਦੁਪਹਿਰ ਮੇਰੇ ਘਰ ਰਹਿ ਜਾ ਅੱਜ, ਯਾਨੀ ਲੜਾਈ ਨੂੰ ਮੁੱਲ ਲੈਂਦਾ ਸੀ। ਐਸੀ ਪਰੀ ਤਾਰੇ ਸਿੰਘ ਬਾਣ, ਇਹ ਤਾਰਾ ਸਿੰਘ ਦੀ ਇਹੋ ਜਿਹੀ ਆਦਤ ਸੀ, ਇਹੋ ਜਿਹਾ ਦਾ ਸੁਭਾਅ ਸੀਗਾ, ਬਾਣੀ ਬਹੁਤ ਪੜ੍ਹਦਾ ਸੀ ਤੇ ਰੱਬ ਦੇ ਨਾਲ ਸਿੱਧੀਆਂ ਗੱਲਾਂ ਸੀ ਉਹਦੀਆਂ, ਦੁਨੀਆਂ ਨੂੰ ਕੁਝ ਨਹੀਂ ਸੀ ਸਮਝਦਾ ਉਹ। ਨਹਿ ਮਾਨੈ ਵੈ ਤੁਰਕਨ ਆਣ, ਤੁਰਕਾਂ ਦੀ ਆਣ ਨਹੀਂ ਸੀ ਮੰਨਦਾ, ਕਹਿੰਦਾ ਇਹ ਕੌਣ ਹੁੰਦੇ ਰਾਜ ਕਰਨ ਵਾਲੇ, ਰਾਜ ਤਾਂ ਕਲਗੀਆਂ ਵਾਲੇ ਦਾ ਹੈ। ਦੋਹਰਾ ਕਹੈ ਦੰਗਿਓ ਹਮ ਕਿਮ ਟਰੈ, ਦੰਗੋ ਹਮਾਰੀ ਜਾਤ। ਜੇ ਕੋਈ ਕਹਿੰਦਾ ਸੀ ਬਾਬਾ ਜੀ ਦੰਗਾ ਨਾ ਕਰਿਆ ਕਰੋ, ਤੇ ਅੱਗੋਂ ਕਹਿੰਦਾ ਸੀ ਦੰਗਿਓ ਹਮ ਕਿਮ ਟਰੈ, ਦੰਗੇ ਤੋਂ ਅਸੀਂ ਕਿਵੇਂ ਟਲੀਏ, ਸਾਡੀ ਤਾਂ ਜਾਤ ਗੋਤ ਹੀ ਦੰਗਾ ਹੈ। ਦੰਗੇ ਖਾਤਰ ਹਮ ਕੀਏ ਸ੍ਰੀ ਸਤਿਗੁਰ ਜੀ ਆਪ, ਸਾਨੂੰ ਤੇ ਖਾਲਸਾ ਸਾਜਿਆ ਹੀ ਦੰਗੇ ਵਾਸਤੇ, ਸਤਿਗੁਰੂ ਦਸਵੇਂ ਪਾਤਸ਼ਾਹ ਨੇ ਚੁੱਪ ਕਰਕੇ ਬਹਿਣਾ ਤਾਂ ਸਾਨੂੰ ਸਿਖਾਇਆ ਹੀ ਕੋਈ ਨਹੀਂ। ਜਾਓ ਪਈ ਦੰਗਾ ਹੀ ਤੇ ਪਯੋਗ ਪਾਤਸ਼ਾਹੀ, ਔਰ ਜੁੱਧ ਕਰਕੇ ਹੀ ਤੇ ਪਾਤਸ਼ਾਹੀ ਮਿਲਣੀ ਹੈ, ਰਾਜ ਅਸੀਂ ਲੈਣਾ ਦਿੱਲੀ ਦਾ ਵੀ ਤੇ ਲਾਹੌਰ ਦਾ ਵੀ, ਦੰਗਾ ਕਰਕੇ ਲਵਾਂਗੇ। ਦੰਗਾ ਹੀ ਤੇ ਹੋਗ ਸੀ ਸਲਾਈ, ਔਰ ਦੰਗਾ ਕਰਾਂਗੇ ਤਾਂ ਹੀ ਸ਼ਹੀਦੀ ਪਾਵਾਂਗੇ, ਜੇ ਚੁੱਪ ਕਰਕੇ ਬੈਠੇ ਸ਼ਹੀਦੀ ਕਿੱਥੋਂ ਮਿਲਣੀ ਹੈ। ਬਿਨ ਦੰਗਾ ਕੋ ਪੁੱਛੈ ਨਾ ਬਾਤ, ਦੰਗੇ ਤੋਂ ਬਿਨਾਂ ਪੁੱਛਦਾ ਵੀ ਕੋਈ ਨਹੀਂ, ਐਵੇਂ ਬੈਠੇ ਰਹਾਂਗੇ ਬਾਣੀਆਂ ਦੀ ਤਰ੍ਹਾਂ ਹੱਥ ਤੇ ਹੱਥ ਧਰ ਕੇ, ਕਿਸੇ ਨੇ ਆਖਣਾ ਥੋੜਾ ਵੀ ਕੌਣ ਹੁੰਦੇ ਹੋ, ਦੰਗਾ ਕਰਾਂਗੇ ਤਾਂ ਹੀ ਸਰਕਾਰ ਵੀ ਪੁੱਛੇਗੀ। ਹਮ ਦੰਗੋ ਮਚਾਵੇਂ ਯੋ ਲੱਖ ਘਾਤ, ਸਾਡਾ ਤੇ ਕੰਮ ਹੈ ਦੰਗਾ ਮਚਾਣਾ, ਅਸੀਂ ਤੇ ਮਚਾਣਾ ਹੀ ਮਚਾਣਾ ਬਈ। ਦੋਹਰਾ ਹੁਤੋ ਨਸ਼ਹਿਰੋ ਪੁਰ ਬੱਡੋ, ਮਦ ਪੰਨੂ ਜੱਟ ਬਸਾਹੇ। ਹੁਣ ਸੁਣੋ ਬਈ, ਬੰਦੇ ਬਹਾਦਰ ਤੋਂ ਬਾਅਦ ਖਾਲਸੇ ਦੀਆਂ ਲੜਾਈਆਂ ਕਿਵੇਂ ਸ਼ੁਰੂ ਹੋਈਆਂ ਸਰਕਾਰ ਦੇ ਨਾਲ। ਇਸ ਤੋਂ ਪਹਿਲਾਂ 5 ਸਾਲ ਕਹਿ ਲਓ ਅਮਨ ਦੇ ਹੀ ਲੰਘੇ ਸੀਗੇ, ਬਹੁਤਾ ਕੋਈ ਵੱਡਾ ਜੰਗ ਯੁੱਧ ਨਹੀਂ ਹੋਇਆ, ਸਿੰਘ ਆਰਾਮ ਨਾਲ ਬੈਠੇ ਸੀ ਘਰਾਂ ਪਿੰਡਾਂ 'ਚ, ਅਤੇ ਜਿੱਥੇ ਜਿਹੜੀ ਹਰੀ ਕੇ ਪੱਤਣ ਤੋਂ ਸੜਕ ਜਾਂਦੀ ਹੈ ਨਾ ਅੰਮ੍ਰਿਤਸਰ ਨੂੰ, ਹਰੀ ਕੇ ਪੱਤਣ ਵੱਲੋਂ ਮਾਲਵੇ ਵੱਲੋਂ ਆਉਂਦੀ ਹੈ, ਫਿਰੋਜ਼ਪੁਰ ਵੱਲੋਂ ਫਰੀਦਕੋਟ ਵੱਲੋਂ ਆਉਣਾ ਹੋਵੇ ਅੰਮ੍ਰਿਤਸਰ, ਅਤੇ ਉਹ ਹਰੀ ਕਾ ਪੱਤਣ ਆਉਂਦਾ ਦਰਿਆ, ਉਦੋਂ ਤੋਂ ਟੱਪ ਕੇ ਜਦੋਂ ਮਾਝੇ 'ਚ ਵੜ ਜਾਓ ਅਤੇ ਉਸ ਰੋਡ ਦੇ ਉੱਤੇ ਇੱਕ ਪਿੰਡ ਨਸ਼ਹਿਰਾ ਹੈ। ਹਾਂਜੀ, ਸਾਹਿਬ ਰਾਏ ਬੱਟ ਚੌਧਰੀ ਹੁਤੋ ਉਸੈ ਕੇ ਮਾਹੇ, ਉੱਥੇ ਪੰਨੂ ਗੋਤ ਦੇ ਜੱਟ ਰਹਿੰਦੇ, ਸਾਹਿਬ ਰਾਏ ਪੰਨੂ ਉੱਥੇ ਰਹਿੰਦਾ ਸੀ ਸਾਧ ਸੰਗਤ ਜੀ। ਜਾਓ ਪਈ ਦੋਏ ਘੋੜੀ ਉਸ ਘਰ ਸੀ ਚੰਗੀ, ਉਹ ਸਾਹਿਬ ਰਾਏ ਚੌਧਰੀ ਸੁਣਿਆ ਨਸ਼ਹਿਰੇ ਦਾ ਚੌਧਰੀ ਸੀਗਾ, ਉਹਦੇ ਕੋਲ ਬੜੀਆਂ ਵਧੀਆ ਦੋ ਚੰਗੀਆਂ ਘੋੜੀਆਂ ਸਨ, ਪਰ ਖੇਤੀ ਚਰਾਵਤ ਨਹਿ ਸੰਗੀ। ਪਰ ਉਹ ਕੀ ਕਰਦਾ ਸੀ, ਹੰਕਾਰਿਆ ਸੀ ਸਾਹਿਬ ਰਾਏ, ਉਹਨੂੰ ਸਰਕਾਰੀ ਚੌਧਰੀ ਹੋਣ ਦਾ ਮਾਣ ਸੀਗਾ, ਤੇ ਉਹ ਗਰੀਬ ਸਿੱਖਾਂ ਦੇ ਖੇਤਾਂ 'ਚ ਘੋੜੀਆਂ ਵਾੜ ਦਿੰਦਾ ਸੀ। ਤਹਿ ਪੀ ਦੋਏ ਸਿੰਘ ਖੇਤੀ ਕਰਾਵਤ, ਦੋ ਸਿੰਘ ਨਸ਼ਹਿਰੇ 'ਚ ਰਹਿੰਦੇ ਸੀ ਗਰੀਬ, ਤੇ 2-4 ਕਿੱਲੇ ਉਹਨਾਂ ਦੀ ਜ਼ਮੀਨ ਸੀਗੀ, ਉਹਨਾਂ ਦੀ ਥੋੜੀ ਜਿਹੀ ਖੇਤੀ ਸੀਗੀ। ਸੋ ਘੋੜੀ ਚੌਧਰੀ ਚਰ ਜਾਵਤ, ਤੇ ਚੌਧਰੀ ਆਪਣੀਆਂ ਘੋੜੀਆਂ ਸਿੱਖਾਂ ਦੇ ਖੇਤਾਂ 'ਚ ਵਾੜ ਦਿੰਦਾ ਸੀ, ਤੇ ਉਹ ਦੋਵਾਂ ਸਿੱਖਾਂ ਦੇ ਖੇਤ ਉਹਦੀਆਂ ਘੋੜੀਆਂ ਖਾ ਜਾਂਦੀਆਂ ਸਨ। ਤਾਂ ਉਹ ਸਿੰਘ ਸਾਹਿਬ ਰਾਏ ਪਹਿ ਗਏ, ਤਾਂ ਸਿੰਘਾਂ ਨੇ ਜਿਹੜੇ ਪਿੰਡ ਦੇ ਸੀਗੇ ਉਹਨਾਂ ਨੇ ਜਾ ਕੇ ਚੌਧਰੀ ਸਾਹਿਬ ਰਾਏ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬੰਨੋ ਘੋੜੀ ਤਾਂ ਹਮ ਖੇਤ ਰਹੇ। ਕਹਿਣ ਲੱਗੇ ਚੌਧਰੀ ਸਾਹਿਬ, ਤੁਸੀਂ ਪਿੰਡ ਦੇ ਮਾਲਕ ਹੋ ਤੇ ਅਸੀਂ ਤੁਹਾਡੀ ਰਈਅਤ ਤੁਹਾਡੇ ਪਿੰਡ 'ਚ ਰਹਿੰਦੇ ਹਾਂ, ਤੇ ਜਿਹੜਾ ਚੌਧਰੀ ਹੁੰਦਾ ਨਾ ਉਹ ਪਿੰਡ ਦਾ ਮਾਂ ਬਾਪ ਹੁੰਦਾ, ਤੇ ਉਹ ਆਪਣੇ ਪਿੰਡ ਦੇ ਜੀਆਂ ਨੂੰ ਆਪਣੇ ਬੱਚੇ ਸਮਝ ਕੇ ਪਾਲੇ ਤਾਂ ਹੀ ਗੱਲ ਹੁੰਦੀ ਹੈ, ਅਸੀਂ ਤੁਹਾਡੇ ਸਮਝੋ ਬੱਚਿਆਂ ਵਰਗੇ ਹਾਂ, ਤੁਹਾਡੇ ਪਿੰਡ 'ਚ ਰਹਿੰਦੇ ਹਾਂ, ਤੁਸੀਂ ਸਾਡੇ ਮਾਈ ਬਾਪਾਂ ਵਰਗੇ ਹੋ ਮਾਲਕ ਹੋ, ਪਰ ਚੌਧਰੀ ਸਾਹਿਬ ਤੁਹਾਡੀਆਂ ਘੋੜੀਆਂ ਸਾਡੇ ਖੇਤ ਖਾ ਜਾਂਦੀਆਂ, 2-2, 4-4 ਸਾਡੇ ਖੇਤ ਨੇ, ਉਹਨਾਂ ਵਿੱਚੋਂ ਮਸੀ ਖਾਣ ਜੋਗੇ ਦਾਣੇ ਬੱਚਿਆਂ ਦੇ ਸਾਲ ਦੇ ਹੋਣੇ ਹੁੰਦੇ ਆ, ਉਹ ਤੁਹਾਡੀਆਂ ਘੋੜੀਆਂ ਖਾ ਜਾਂਦੀਆਂ, ਸਾਡੇ ਬੱਚੇ ਕੀ ਖਾਣਗੇ, ਅਸੀਂ ਕਿਵੇਂ ਗੁਜ਼ਾਰਾ ਕਰਾਂਗੇ, ਜੇ ਤੁਸੀਂ ਆਪਣੀਆਂ ਕਿਰਪਾ ਕਰਕੇ ਘੋੜੀਆਂ ਬੰਨ ਲਓ ਨਾ ਤੇ ਸਾਡਾ ਗੁਜ਼ਾਰਾ ਚੱਲੇਗਾ ਤੁਹਾਡੇ ਪਿੰਡ ਵਿੱਚ। ਹਾਂਜੀ, ਤਾਂ ਚੌਧਰੀ ਕਹੀ ਸਿੰਘਨ ਉਚਾਰ, ਚੌਧਰੀ ਬੜਾ ਹੰਕਾਰਿਆ ਹੋਇਆ ਸੀ, ਸਾਹਿਬ ਰਾਏ ਸਿੰਘਾਂ ਦਾ ਬੜਾ ਵੈਰੀ ਸੀ, ਖਾਲਸੇ ਨੂੰ ਮਾੜਾ ਸਮਝਦਾ ਸੀ, ਤੇ ਪੰਨੂ ਗੋਤ ਦਾ ਸੀ ਉਹ। ਉਸ ਸਾਹਿਬ ਰਾਏ ਪੰਨੂ ਨੇ ਖਾਲਸੇ ਨੂੰ ਇੰਜ ਆਖਿਆ, ਤੁਮ ਘੋੜੀ ਰਖਾਵੋ ਹਮ ਮੁੰਨੇ ਚਾਹੇ ਤੁਮ ਵਾਰ, ਤੁਸੀਂ ਘੋੜੀਆਂ ਬਣਾਉਣੀਆਂ ਚਾਹੁੰਦੇ ਹੋ, ਤੁਹਾਡੀ ਮੈਂ ਆਪਣੀਆਂ ਘੋੜੀਆਂ ਤਾਂ ਬੰਨਾਂਗਾ, ਤੁਹਾਡੇ ਲੰਮੇ ਲੰਮੇ ਕੇਸ ਮੁੰਨ ਕੇ ਉਹਨਾਂ ਦੇ ਰੱਸੇ ਬਣਾਵਾਂਗਾ, ਤੇ ਤੁਹਾਡੇ ਕੇਸਾਂ ਦੇ ਰੱਸਿਆਂ ਨਾਲ ਮੈਂ ਘੋੜੀਆਂ ਬੰਨਾਂਗਾ, ਤੁਸੀਂ ਘੋੜੀਆਂ ਬਣਾਉਣੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੇ ਵਾਲ ਮੁੰਨਣ ਨੂੰ ਫਿਰਦਾ, ਮੈਂ ਤੁਹਾਡੇ ਕੇਸ ਮੁੰਨ ਕੇ ਦਾੜੀਆਂ ਮੁੰਨ ਕੇ
ਤੇ ਉਹਨਾਂ ਦੇ ਰੱਸੇ ਵਟਾਂਗਾ ਤੇ ਫੇਰ ਮੇਰੀਆਂ ਘੋੜੀਆਂ ਵੱਜਣ ਗੀਆਂ। ਸੁਣ ਸਿੰਘਣ ਤਨ ਮਨ ਲੱਗੀ ਆਗ। ਇਹ ਸੁਣ ਕੇ ਖਾਲਸੇ ਨੂੰ ਉਹਨਾਂ ਦੋਵਾਂ ਸਿੰਘਾਂ ਨੂੰ ਉਹਨਾਂ ਪਰਿਵਾਰਾਂ ਨੂੰ ਬੜੀ ਅੱਗ ਲੱਗੀ, ਦੁੱਖ ਲੱਗਿਆ ਵੱਡਾ ਭਾਰੀ, ਕਿਉਂਕਿ ਕੇਸ ਤਾਂ ਗੁਰੂ ਦੀ ਮੋਹਰ ਨੇ। ਜੇ ਕੋਈ ਕੇਸਾਂ ਦੇ ਬੇਅਦਬੀ ਦੀ ਗੱਲ ਕਰਦਾ ਖਾਲਸਾ ਨਹੀਂ ਜਰ ਸਕਦਾ। ਉਹਨਾਂ ਸਿੰਘਾਂ ਨੂੰ ਅੱਗ ਲੱਗ ਗਈ ਇਹ ਗੱਲ ਸੁਣ ਕੇ। ਕਹਾਂ ਕਹਾਂ ਕਰੈ ਕਿਛ ਕਾਬੂ ਨਾ ਲਾਗ। ਕਹਿਣ ਲੱਗੇ ਕੀ ਕਰੀਏ, ਕੋਈ ਚਾਰਾ ਹੀ ਨਹੀਂ, ਬੜਾ ਹਾਕੜਿਆ ਹੋਇਆ, ਬੜਾ ਹੰਕਾਰਿਆ ਹੋਇਆ ਚੌਧਰੀ, ਇਹਨੂੰ ਸ਼ਰਮ ਨਹੀਂ, ਅਸੀਂ ਇਹਦੇ ਪਿੰਡ ਦੇ ਰਹਿਣ ਵਾਲੇ ਭਰਾ ਆ, ਜਾਤ ਭਾਈ ਆ ਇਹਦੇ ਪਿੰਡ ਦੇ ਆ, ਤੇ ਸਾਨੂੰ ਏਡੀ ਮਾੜੀ ਗੱਲ ਇਹਨੇ ਕਹਿ ਦਿੱਤੀ, ਤੁਹਾਡੇ ਕੇਸ ਮੁੰਨਾਗਾ। ਇਹ ਬੜਾ ਆਕੜਿਆ ਹੰਕਾਰਿਆ ਹੋਇਆ ਚੌਧਰੀ। ਬਹੁਤ ਟੱਬਰਦਾਰੀ ਹੈ ਪਿੰਡ ਮਾਹੇ। ਸਾਡੀ ਪਿੰਡ ਚ ਟੱਬਰਦਾਰੀ, ਬੱਚੇ ਵੀ ਨੇ, ਬੀਬੀਆਂ ਨੇ, ਪਰਿਵਾਰ ਨੇ, ਕਬੀਲਦਾਰ ਬੰਦੇ ਵਿਚਾਰੇ ਬੜਾ ਸੋਚਦੇ ਪਰਿਵਾਰ ਬਾਰੇ, ਹਰ ਇੱਕ ਨੂੰ ਸੋਚਣਾ ਪੈਂਦਾ ਆਪਣੇ ਬੱਚਿਆਂ ਬਾਰੇ। ਨਹੀਂ ਮਾਰ ਮਾਰਤ ਤੁਮ ਕਹੋ ਅਬ ਥਾਏ। ਕਹਿਣ ਲੱਗੇ ਜੇ ਸਾਡੇ ਬੱਚੇ ਇੱਥੇ ਨਾ ਰਹਿੰਦੇ ਹੁੰਦੇ ਤੇ ਸਾਹਿਬ ਰਾਏ ਨੂੰ ਅਸੀਂ ਦੋਵੇਂ ਝਟਕਾ ਦਿੰਦੇ, ਪਰ ਹੁਣ ਗੱਲ ਇਹ ਹੈ ਬਈ ਪਿੰਡ 'ਚ ਰਹਿਣਾ ਤੇ ਇਹ ਚੌਧਰੀ ਆ, ਦੁਸ਼ਮਣੀ ਪੈ ਜਾਏਗੀ, ਬੱਚਿਆਂ ਦਾ ਪਰਿਵਾਰ ਦਾ ਨੁਕਸਾਨ ਹੋਏਗਾ। ਉਹ ਸਿੰਘ ਵਿਚਾਰੇ ਸੋਚਣ ਲੱਗ ਪਏ। ਸੋ ਗਏ ਸਿੰਘ ਦੁਖਤ ਭੁੱਸਿਓ ਗਿਰਾਏ। ਸਾਧ ਸੰਗਤ ਜੀ ਉਹਦੇ ਲਾਗੇ ਹੀ ਪਰ ਇੱਕ ਭੁੱਸਾ ਪਿੰਡ ਹੈ, ਮਾਝੇ ਵਿੱਚ ਪ੍ਰਸਿੱਧ ਹੈ ਭੁੱਸਾ। ਉਹ ਦੋਵੇਂ ਸਿੰਘ ਭੁੱਸੇ ਚਲੇ ਗਏ। ਪੁੱਤੋ ਬਗੇਲ ਸਿੰਘ ਅਮਰ ਸਿੰਘ ਢਿੱਲੋਂ ਥਾਏ। ਉੱਥੇ ਢਿੱਲੋਂ ਗੋਤ ਦੇ ਦੋ ਸੂਰਮੇ ਰਹਿੰਦੇ ਸੀਗੇ, ਇੱਕ ਦਾ ਨਾਂ ਸੀ ਬਗੇਲ ਸਿੰਘ, ਬਾਬਾ ਬਗੇਲ ਸਿੰਘ, ਦੂਜੇ ਦਾ ਨਾਂ ਸੀ ਬਾਬਾ ਅਮਰ ਸਿੰਘ। ਸਦ ਉਨ ਕੋ ਦਈ ਘੋੜੀ ਕਢਾਏ। ਉਹ ਬੜੇ ਫੁਰਤੀਲੇ ਸਨ, ਘੋੜੀਆਂ ਘਾੜੀਆਂ ਕੱਢਣੀਆਂ ਲੈ ਜਾਣੀਆਂ ਉਹਨਾਂ ਨੂੰ ਆਉਂਦਾ ਸੀ ਇਹ ਤੰਗ ਤਰੀਕਾ, ਜਿਹਨੂੰ ਕਹਿ ਲੈਂਦੇ ਆ ਵੀ ਚੋਰੀ ਕਰਨੀ। ਕਈ ਵਾਰੀ ਖਾਲਸਾ ਜੀ ਕਈ ਚੀਜ਼ਾਂ ਮਾੜੀਆਂ ਹੁੰਦੀਆਂ ਪਰ ਚੰਗੇ ਲਈ ਵਰਤਣੀਆਂ ਪੈਂਦੀਆਂ, ਚੋਰੀ ਕਰਨੀ ਹੈ ਤਾਂ ਮਾੜੀ, ਮਹਾਰਾਜ ਨੇ ਮਨਾ ਕੀਤੀ। ਬਾਬੇ ਵਿਧੀ ਚੰਦ ਸਾਹਿਬ ਜੀ ਜਦੋਂ ਪਹਿਲੀ ਵਾਰ ਆਏ ਨਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕੋਲ ਆਏ ਸੀਗੇ ਸਿੱਖ ਬਣਨ ਵਾਸਤੇ, ਤੇ ਪੰਚਮ ਪਾਤਸ਼ਾਹ ਕਹਿੰਦੇ ਕਾਕਾ ਕੰਮ ਕੀ ਕਰਦਾ? ਕਹਿੰਦਾ ਮਹਾਰਾਜ ਚੋਰੀ ਕਰੀ ਦੀ ਹੈ। ਤੇ ਮਹਾਰਾਜ ਕਹਿੰਦੇ ਕਾਕਾ ਫਿਰ ਚੋਰ ਨੂੰ ਤਾਂ ਨਹੀਂ ਸਿੱਖ ਬਣਾ ਸਕਦੇ, ਅਸੀਂ ਚੋਰੀ ਛੱਡ ਦੇ ਸਿੱਖ ਬਣਾਵਾਂਗੇ। ਕਹਿੰਦਾ ਮਹਾਰਾਜ ਝੂਠ ਬੋਲਣਾ ਬੜਾ ਮਾੜਾ ਕੰਮ ਹੈ, ਮੈਂ ਕਹਿ ਦਿਆਂ ਵੀ ਚੋਰੀ ਛੱਡ ਦਿਆਂਗਾ ਪਰ ਪਿੱਛੋਂ ਮੇਰੇ ਕੋਲ ਛੱਡੀ ਨਾ ਗਈ ਤੇ ਫਿਰ ਝੂਠਾ ਪਵਾਂਗਾ, ਮੈਂ ਨਹੀਂ ਵਾਅਦਾ ਕਰਦਾ ਮਹਾਰਾਜ, ਆਦਤ ਪਈ ਹੋਈ ਹੈ। ਕਹਿੰਦੇ ਚੋਰੀ ਚੋਰੀ ਚੋਰ ਚੋਰੀ ਛੱਡ ਦਿੰਦਾ, ਹੇਰਾ ਫੇਰ ਹੀ ਨਹੀਂ ਛੱਡਦਾ, ਆਦਤ 'ਚ ਪੈ ਗਈ। ਅਤੇ ਮਹਾਰਾਜ ਜੀ ਵੀ ਹੁਣ ਮੈਂ ਤੁਹਾਨੂੰ ਕੀ ਕਹਾਂ, ਮੈਂ ਚੋਰੀ ਛੱਡ ਦਿਆਂਗਾ, ਮੇਰੇ ਤੋਂ ਇਹ ਤੁਸੀਂ ਕਿਰਪਾ ਕਰੋ ਕਿ ਛੁਡਾ ਲਓ ਤੇ ਤੁਹਾਡੀ ਮਰਜ਼ੀ, ਮੈਂ ਨਹੀਂ ਕਹਿੰਦਾ। ਅਤੇ ਸਤਿਗੁਰੂ ਕਹਿਣ ਲੱਗੇ ਚੰਗਾ ਫਿਰ ਤੇਰੀ ਲੋੜ ਪਏਗੀ। ਇਹ ਪੰਜਵੇਂ ਪਾਤਸ਼ਾਹ ਦੇ ਬਚਨ ਹੋਏ ਗੁਰੂ ਅਰਜਨ ਦੇਵ ਜੀ ਦੇ। ਛੇਵੇਂ ਪਾਤਸ਼ਾਹ ਦੇ ਸਮੇਂ ਘੋੜੇ ਕੱਢ ਕੇ ਲਿਆਉਣੇ ਪਏ ਨਾ ਕਿਲੇ ਵਿੱਚੋਂ, ਵਿਧੀ ਚਾਂਦੀ ਲਿਆਇਆ ਜੇ ਮਾਤੜ ਨੂੰ ਕਹਿੰਦੇ ਕਥਾ ਕਰਨ ਵਾਲੇ ਨੂੰ ਵੀ ਤੂੰ ਜਾ ਕਥਾ ਜਿੰਨੀ ਮਰਜ਼ੀ ਕਰਾ ਲਓ, ਬੜਾ ਕੰਮ ਨਹੀਂ ਹੁੰਦਾ, ਆਖੋ ਸ੍ਰੀ ਵਾਹਿਗੁਰੂ, ਇਹ ਕੋਈ ਸੌਖਾ ਕੰਮ ਨਹੀਂ। ਆਪਣੇ ਆਪਣੇ ਕੰਮ ਦਾ ਸਾਰਾ ਐਕਸਪਰਟ ਹੁੰਦੇ ਆ, ਅਤੇ ਬਘੇਲ ਸਿੰਘ ਅਤੇ ਅਮਰ ਸਿੰਘ ਇਹ ਕੰਮ ਕਰ ਸਕਦੇ ਸੀ ਕਹਿ ਲਓ, ਫੁਰਤੀਲੇ ਸੀਗੇ। ਜੇ ਸਾਨੂੰ ਕਹਿੰਦੇ ਵੀ ਆਹ ਕੰਮ, ਅਸੀਂ ਤਾਂ ਆਖਣਾ ਨਾ ਭਾਈ ਮਰ ਜਾਂਗੇ, ਘੋੜੀਆਂ ਕੱਢਣੀਆਂ। ਉਹ ਕਹਿੰਦੇ ਜਾਓ ਸਿੰਘੋ ਤੁਸੀਂ ਆਰਾਮ ਨਾਲ, ਅਸੀਂ ਇਹ ਕੱਲ੍ਹ ਨੂੰ ਵੇਖੋ ਕੀ ਚੰਨ ਚਾੜ੍ਹਦੇ ਹਾਂ। ਰਾਤ ਨੂੰ ਪਏ ਦੋਵੇਂ ਸੂਰਮੇ, ਬਾਬਾ ਬਘੇਲ ਸਿੰਘ ਅਮਰ ਸਿੰਘ ਸਾਹਿਬ ਰਾਏ ਦੀਆਂ ਦੋਵੇਂ ਘੋੜੀਆਂ ਤਬੇਲੇ ਕੱਢ ਲਈਆਂ। ਹੁਣ ਅੱਗੇ ਦਈ ਕਰਿਆਲੇ ਪਹੁੰਚਾਏ। ਉਹਨਾਂ ਦੋਵਾਂ ਨੇ ਭੁੱਸੇ ਵਾਲੇ ਅਮਰ ਸਿੰਘ ਤੇ ਢਿੱਲੋਂ ਬਘੇਲ ਸਿੰਘ ਨੇ ਘੋੜੀਆਂ ਕੱਢ ਕੇ ਨੁਸ਼ਹਿਰਿਓਂ ਕਰਿਆਲੇ ਪਿੰਡ ਪਹੁੰਚਾ ਦਿੱਤੀਆਂ। ਦੋਹਰਾ ਅੱਗੋਂ ਲੈ ਲਖਮੀਰ ਸਿੰਘ ਸੰਧੂ ਜੰਗਲ ਵੇਚੀ ਜਾਏ। ਅੱਗੇ ਲਖਮੀਰ ਸਿੰਘ ਸੰਧੂ ਕਰਿਆਲੇ ਦਾ, ਉਹ ਦੋਵੇਂ ਘੋੜੀਆਂ ਲੈ ਕੇ ਦਰਿਆਉਂ ਟੱਪ ਗਿਆ, ਹਰੀ ਕੇ ਪੱਤਣੋਂ ਪਾ ਬੇੜੀ ਚ ਲੰਘਿਆ ਰਾਤੋਂ ਰਾਤ ਸੂਰਮਾ। ਲਖਮੀਰ ਸਿੰਘ ਸੰਧੂ ਨੇ ਜਾ ਕੇ ਦੋਵੇਂ ਘੋੜੀਆਂ ਮਹਾਰਾਜੇ ਪਟਿਆਲੇ ਦੇ ਸਰਦਾਰ ਆਲਾ ਸਿੰਘ ਦੇ ਕੋਲ ਵੇਚ ਦਿੱਤੀਆਂ। ਫਿਰ ਬਾਏ ਤਾਰੇ ਸਿੰਘ ਪਹਿ ਤੇ ਲੰਗਰ ਪੈਸੇ ਪਾਏ। ਘੋੜੀਆਂ ਦੀ ਜਿੰਨੀ ਕੀਮਤ ਮਹਾਰਾਜਾ ਪਟਿਆਲਾ ਨੇ ਦਿੱਤੀ ਬਾਬੇ ਆਲਾ ਸਿੰਘ ਨੇ, ਉਹ ਕੀਮਤ ਜਾ ਕੇ ਤਾਰਾ ਸਿੰਘ ਦੇ ਲੰਗਰ 'ਚ ਪਾ ਤੀ ਦੋਵਾਂ ਨੇ, ਉਸ ਲਖਮੀਰ ਸਿੰਘ ਨੇ ਵੀ ਅਤੇ ਅਮਰ ਸਿੰਘ ਅਤੇ ਬਘੇਲ ਸਿੰਘ। ਇਹ ਤਿੰਨਾਂ ਨੇ ਜਿਹੜੀ ਮਾਇਆ ਆਪ ਨਹੀਂ ਰੱਖੀ, ਘੋੜੀਆਂ ਦਾ ਪੈਸਾ ਨਹੀਂ ਰੱਖਿਆ, ਕਹਿੰਦੇ ਗੁਰੂ ਕੇ ਲੰਗਰ 'ਚ ਪਾ ਦਿਓ ਸੰਗਤ ਪ੍ਰਸ਼ਾਦਾ ਛਕੇਗੀ।
ਸਿੰਘ ਉਦੋਂ ਲਾਲਚੀ ਨਹੀਂ ਸੀ, ਚੋਰੀ ਧਰਮ ਵਾਸਤੇ ਕੀਤੀ ਹੈ, ਸਵਾਰਥ ਵਾਸਤੇ ਨਹੀਂ ਕੀਤੀ, ਭਲੇ ਵਾਸਤੇ ਕੀਤੀ ਹੈ, ਆਪਣੇ ਵਾਸਤੇ ਨਹੀਂ ਕੀਤੀ। ਉਹ ਜਦੋਂ ਦੋਵਾਂ ਘੋੜੀਆਂ ਦੀ ਮਾਇਆ ਜਿਹੜੀ ਸੀ ਤਾਰਾ ਸਿੰਘ ਦੇ ਲੰਗਰ ਚ ਪੈ ਗਈ, ਚਾਓ ਪਈ ਮਗਰ ਸਾਹਿਬ ਰਾਏ ਸੇਲੂ ਦੌੜੇ ਪਿੱਛੇ। ਹੁਣ ਜਿਹੜੇ ਸਾਹਿਬ ਰਾਏ ਕੋਈ ਛੋਟਾ ਬੰਦਾ ਨਹੀਂ ਸੀ, ਤਗੜਾ ਖਾਂਦਾ ਪੀਂਦਾ ਕਈ ਪਿੰਡਾਂ ਦਾ ਮਾਲਕ ਸੀ, ਉਹਨੇ ਆਪਣੇ ਖੋਜੀ ਲਾ ਤੇ ਵੀ ਘੋੜੀਆਂ ਦੀ ਪੈੜ ਕੱਢੋ, ਘੋੜੀਆਂ ਗਈਆਂ ਕਿੱਥੇ ਨੇ, ਕੌਣ ਲੈ ਗਿਆ, ਕਿਵੇਂ ਗਈਆਂ ਨੇ। ਚੋਰਾਂ ਦਾ ਖੁਰਾ ਲੱਭਣ ਲਈ ਪੁਰਾਣੇ ਜ਼ਮਾਨੇ 'ਚ ਖੋਜੀ ਹੁੰਦੇ ਸੀ, ਅੱਜ ਵੀ ਕਿਤੇ ਕਿਤੇ ਹਨ, ਉਹ ਲੱਭ ਲੈਂਦੇ ਆ, ਪੈੜ ਲੱਭ ਲੈਂਦੇ ਆ, ਬੜੀ ਫੁਰਤੀ ਹੁੰਦੀ ਉਹਨਾਂ, ਦੇਖ ਲੈਂਦੇ ਇਹ ਇੱਧਰ ਗਏ ਆ, ਦੱਸ ਦਿੰਦੇ। ਉਹਨਾਂ ਸਿਆਣੇ ਖੋਜੀਆਂ ਨੇ ਖੋਜ ਕੱਢ ਲਈ, ਲੈ ਪੁੱਜੇ ਖੋਜ ਸੋ ਭੀ ਇੱਥੇ ਸਠੌੜੇ। ਉਹ ਖੋਜ ਤੁਰਦੀ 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 ਕਈ ਪਾਸਿਓਂ ਘੁੰਮ ਕੇ ਕਿੱਥੇ ਪਹੁੰਚ ਗਈ, ਤਾਰਾ ਸਿੰਘ ਦੇ ਡੇਰੇ, ਵੀ ਗੱਲ ਇੱਥੇ ਆਈ ਹੈ ਸਾਰੀ, ਕਿੱਥੇ ਪਹੁੰਚਿਆ ਘਾੜੀ ਸਾਰੀ। ਹਾਂਜੀ, ਉਸ ਖੋਜੀ ਸਿੰਘ ਚੋਰ ਬਣਾਏ, ਉਹਨੇ ਖੋਜੀਆਂ ਨੇ ਭਾਈ ਬਘੇਲ ਸਿੰਘ ਜੀ ਤੇ ਭਾਈ ਅਮਰ ਸਿੰਘ ਨੂੰ ਮੁੱਖ ਚੋਰ ਮੰਨਿਆ, ਤੇ ਤੀਜਾ ਮਦਦਗਾਰ ਘਰਿਆਲੇ ਵਾਲਾ ਲਖਮੀਰ ਸਿੰਘ ਮੰਨਿਆ। ਹੁਣ ਸਿੰਘਨ ਲੁਕਣ ਨਾ ਠੌਰ ਲਭਾਏ, ਹੋਰ ਸਿੰਘਾਂ ਦੇ ਲੁਕਣ ਦੀ ਥਾਂ ਕੋਈ ਨਹੀਂ, ਸਿੰਘ ਲੁਕਣਗੇ ਵੀ ਤੇ ਤਾਰਾ ਸਿੰਘ ਗੋਲੀ ਲੁਕਣਗੇ, ਤੇ ਨੱਠ ਆਏ ਬਹਿ ਤਾਰੇ ਸਿੰਘ ਪਾਸ। ਉਹ ਸਾਰੇ ਤਾਰਾ ਸਿੰਘ ਕੋਲ ਆ ਕੇ ਬਹਿ ਗਏ, ਬਘੇਲ ਸਿੰਘ ਤੇ ਅਮਰ ਸਿੰਘ ਤੇ ਲਖਮੀਰ ਸਿੰਘ, ਵਹਿ ਜੋ ਜੀਵਨ ਰੱਖੇ ਨਾ ਆਸ, ਕਿਉਂਕਿ ਉਹਨਾਂ ਤਿੰਨਾਂ ਸਿੰਘਾਂ ਨੂੰ ਭਰੋਸਾ ਸੀ ਕਿ ਬਾਬਾ ਤਾਰਾ ਸਿੰਘ ਜੀ ਹਰ ਵੇਲੇ ਸ਼ਹੀਦੀ ਪਾਉਣ ਨੂੰ ਤਿਆਰ ਪ੍ਰਤਿਆਰ ਰਹਿੰਦੇ, ਉਹ ਹੀ ਸਾਨੂੰ ਸਾਂਭ ਸਕਣਗੇ, ਸੂਰਮਾ ਹੀ ਸੂਰਮਿਆਂ ਨੂੰ ਸਾਂਭਦਾ। ਸੋ ਐਸਾ ਭਰੋਸਾ ਕਰਕੇ ਉਹ ਆ ਗਏ, ਤਹਿ ਹੀ ਆਪ ਸਾਹਿਬ ਰਾਏ ਆਇਆ, ਉੱਥੇ ਪਿੱਛੇ ਪਿੱਛੇ ਸਾਹਿਬ ਰਾਏ ਖੋਜੀ ਦਾ ਆਖੇ ਲਾ ਕੇ ਤਾਰਾ ਸਿੰਘ ਦੇ ਡੇਰੇ ਆ ਗਿਆ ਵਾਂ ਪਿੰਡ ਵਿੱਚ। ਆਏ ਤਾਰੇ ਸਿੰਘ ਬੋਲ ਸੁਣਾਇਆ, ਉਹਨੇ ਬਾਬੇ ਤਾਰਾ ਸਿੰਘ ਜੀ ਨੂੰ ਆ ਕੇ ਬੜੇ ਰੋਹਬ ਨਾਲ ਆਖਿਆ, ਹਮਰੇ ਦੇਹੋ ਤੂੰ ਚੋਰ ਫੜਾਏ। ਕਹਿਣ ਲੱਗਾ, ਉਹ ਤਾਰਾ ਸਿੰਘ ਤੂੰ ਇਹ ਕੀ ਕੰਮ ਫੜਿਆ, ਤੂੰ ਆਪਣੇ ਡੇਰੇ 'ਚ ਚੋਰ ਰੱਖੇ ਨੇ, ਆ ਜਿਹੜੇ ਚੋਰ ਨੇ ਸਾਡੇ ਘੋੜੀਆਂ ਦੇ ਚੋਰ, ਇਹ ਮੈਨੂੰ ਫੜਾ ਦੇ, ਨਹਿ ਦੇਹੈ ਲਿਉ ਲਾਹੌਰ ਮੰਗਾਏ। ਜੇ ਤੂੰ ਕਿਤੇ ਆ ਜਿਹੜੇ ਚੋਰ ਮੇਰੇ ਹਵਾਲੇ ਨਾ ਕੀਤੇ ਤੇ ਮੈਂ ਲਾਹੌਰ ਜਾਵਾਂਗਾ, ਤੇ ਫਿਰ ਤੈਨੂੰ ਪਤਾ ਲੱਗੇਗਾ ਤੇਰੇ ਨਾਲ ਕੀ ਬੀਤੇਗੀ। ਅਬ ਤੂੰ ਰੱਖ ਇਨ ਖੂਬ ਸੰਭਾਲ, ਜੇ ਤੂੰ ਨਹੀਂ ਦੇਣੇ ਚੋਰ ਤੇ ਰੱਖ ਫਿਰ ਇਹਨਾਂ ਨੂੰ, ਵੇਖਾਂ ਕਿਵੇਂ ਰੱਖੇਗਾ। ਮਤ ਕਤ ਲੁਕ ਜਾਵੇ ਤੁਮ ਗਾਲ, ਤੇ ਕਿਤੇ ਤੈਨੂੰ ਮਾਰ ਕੇ ਤੈਨੂੰ ਮਰਵਾ ਕੇ ਆਪ ਲੁਕ ਨਾ ਜਾਣ ਕਿਤੇ ਬਘੇਲ ਸਿੰਘ ਹੋਰੀ, ਤੂੰ ਇਹਨਾਂ ਨੂੰ ਰੱਖੀ ਬੈਠਾ, ਜੇ ਸਰਕਾਰੀ ਫੌਜਾਂ ਆ ਗਈਆਂ ਇਹਨਾਂ ਨੇ ਭੱਜ ਜਾਣਾ ਤੇ ਤਾਰਾ ਸਿੰਘ ਤੂੰ ਫਸ ਜਾਣਾ। ਸਿੰਘ ਕਹੀ ਇਹ ਸਿੰਘ ਨਹਿ ਚੋਰ, ਅੱਗੋਂ ਤਾਰਾ ਸਿੰਘ ਸੂਰਮਾ ਸੀਗਾ, ਉਹ ਇਹੋ ਜਿਹੀਆਂ ਕਿੱਧਰ ਧਮਕੀਆਂ ਤੋਂ ਕਿੱਥੇ ਡਰਨ ਵਾਲਾ ਸੀ, ਸਵਾ ਸ਼ੇਰ ਹੋ ਕੇ ਬੋਲਿਆ, ਕਹਿਣ ਲੱਗਾ ਚੋਰ ਇਹ ਨਹੀਂ ਚੌਧਰੀ, ਚੋਰ ਤੇ ਤੂੰ ਐ, ਚੋਰ ਤੂੰ ਹੀ ਚਰਾਵਹਿ ਖੇਤੀ ਕਰ ਜੋਰ, ਚੋਰ ਤੇ ਤੂੰ ਆ ਜਿਹੜਾ ਗਰੀਬ ਸਿੱਖਾਂ ਦੀਆਂ ਖੇਤੀਆਂ ਉਜਾੜਦਾ, ਉਹਨਾਂ ਦੇ ਬੱਚਿਆਂ ਦੇ ਮੂੰਹ 'ਚ ਪੈਣ ਵਾਲਾ ਦਾਣਾ ਆਪਣੇ ਘੋੜੀਆਂ ਨੂੰ ਚਰਾ ਦਿੰਦਾ, ਚੋਰ ਤੇ ਤੂੰ ਹੈ, ਇਹ ਤੇ ਗੁਰੂ ਕੇ ਸਿੰਘ ਨੇ, ਬਾਣੀ ਪੜ੍ਹਨ ਵਾਲੇ ਸੂਰਬੀਰ ਯੋਧੇ ਨੇ, ਕਰ ਇਨਸਾਫ ਲੈ ਤੈਨੂੰ ਲੂਟ। ਹਾਂ, ਇਹਨਾਂ ਨੇ ਇਨਸਾਫ ਕੀਤਾ ਜੇ, ਤੂੰ ਬੇਇਨਸਾਫੀ ਕੀਤੀ ਆ, ਇਹਨਾਂ ਨੇ ਜੇ ਤੈਨੂੰ ਲੁੱਟਿਆ ਨਾ ਤੇ ਇਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਹਮਰੀ ਜਿੰਦ ਤੇ ਨਵਾਬ ਕਿਆ ਲੈ ਕੂਟ, ਹਾਂ ਤੂੰ ਜਵਾਬ ਨਵਾਬ ਨੂੰ ਲਾਇਆ ਤੇ ਭਾਵੇਂ ਨਵਾਬ ਦੇ ਪਿਓ ਨੂੰ ਲਾਇਆ, ਰੱਖੋ ਸ੍ਰੀ ਵਾਹਿਗੁਰੂ, ਭਾਵੇਂ ਜਕਰੀਏ ਨੂੰ ਲਾਇਆ ਤੇ ਜਕਰੀਏ ਦੇ ਪਿਓ ਨੂੰ ਲਾਇਆ, ਸਾਡੀ ਜਾਨ ਅੱਗੇ ਤਲੀ ਤੇ ਸਾਡਾ ਕੀ ਮਾਰੇ, ਮਰਿਆਂ ਦਾ ਕੀ ਮਾਰੇਗਾ ਉਹ, ਅਸੀਂ ਤੇ ਪਹਿਲਾਂ ਹੀ ਮਰਨਾ ਪ੍ਰਵਾਨ ਕੀਤਾ ਹੋਇਆ, ਤੂੰ ਕਿਹੜੀ ਧਮਕੀ ਦਿੰਦਾ ਸਾਨੂੰ। ਦੋਹਰਾ ਜਹ ਤੋ ਹਮਨੇ ਹੀ ਮਿਥੀ ਸਿਰ ਤੁਰਕਨ ਲਾਇਕ ਦੇਹ, ਅਸੀਂ ਜਿਸ ਦਿਨ ਅਮਰ ਛਕਿਆ ਸੀ ਉਸ ਦਿਨ ਇਹ ਹੀ ਪਰਣ ਕੀਤਾ ਸੀ ਵੀ ਤੁਰਕਾਂ ਦੇ ਸਿਰ ਲਾ ਕੇ ਸ਼ਹੀਦੀ ਪਾਵਾਂਗੇ। ਲੋਕ ਭੱਜ ਕੇ ਨਹਿ ਬਚੈ ਹਮ ਮਰੈ ਬਹੁਤਨ ਸੰਗ ਲੇਹ, ਅਸੀਂ ਲੋਕ ਭੱਜ ਕੇ ਜੀਣ ਵਾਸਤੇ ਥੋੜਾ ਬਣੇ ਆ, ਅਸੀਂ ਤੇ ਸਾਹਮਣੇ ਛਾਤੀਆਂ ਡਾਈਆਂ ਹੋਈਆਂ ਨੇ, ਜਦੋਂ ਮਰਜ਼ੀ ਆ ਜਾਵੇ ਇੱਕ ਇਹੋ ਜਿਹਾ ਨਿਉਂਦਾ ਪਾਵਾਂਗੇ, ਯਾਦ ਰੱਖੇਗਾ ਨਾ ਜ਼ਕਰੀਆ ਖਾਨ। ਚਾਓ ਪਈ ਵਧਤੀ ਵਧਤ ਗੱਲ ਗਈ ਗੱਲ ਵੱਧ ਗਈ, ਉਹ ਵੀ ਸਾਹਿਬ ਰਾਏ ਸੀ, ਉਹ ਵੀ ਬੁੜਬੁੜ ਕਰੀ ਜਾਵੇ ਅੱਗੋਂ, ਤੇ ਇਹ ਸਿੰਘ ਕਿਹੜਾ ਘੱਟ ਸੀਗਾ,
ਇਹ ਦੋਵੇਂ ਆਪਸ ਚ ਬੋਲਦੇ ਬੋਲਦੇ ਬਹੁਤਾ ਹੀ ਬੋਲ ਗਏ। ਬੁਰੀ ਸਾਹਿਤ ਪਰ ਸਿੰਘਣ ਆਈ, ਸਮਝੋ ਇਹ ਘੜੀ ਖਾਲਸੇ ਦੀ ਸ਼ਹੀਦੀਆਂ ਦੀ ਆ ਚੁੱਕੀ ਸੀ, ਸਮਾਂ ਆ ਗਿਆ ਸੀ, ਬਹਾਨਾ ਬਣ ਗਿਆ ਸੀ। ਜੱਟ ਜਾ ਪੱਟੀ ਫਰਿਆਦ ਹੈ ਕਰੀ, ਸਾਹਿਬ ਰਾਏ ਨੇ ਜਾ ਕੇ ਪੱਟੀ ਦੇ ਨਵਾਬ ਕੋਲ ਫਰਿਆਦ ਕੀਤੀ। ਨੇੜੇ ਪੱਟੀ ਠਾਣਾ ਪੈਂਦਾ ਸੀ, ਉਦੋਂ ਪਰਗਣਾ ਪੱਟੀ ਸੀ ਉੱਥੇ। ਤੁਮ ਇਹਾਂ ਬੈਠੇ ਸੁੱਖ ਸੋ ਘਰੀ, ਕਹਿਣ ਲੱਗੇ ਤੁਸੀਂ ਇੱਥੇ ਆਰਾਮ ਨਾਲ ਸੁੱਖ ਨਾਲ ਬੈਠੇ ਹੋ। ਹਮ ਤੋ ਲੀਨੇ ਸਿੰਘਣ ਉਗਰਾਹੇ, ਸਾਨੂੰ ਤੇ ਸਿੰਘ ਲੁੱਟੀ ਜਾਂਦੇ, ਨਾਲੇ ਮਾਮਲਾ ਤੁਹਾਨੂੰ ਦਈਏ ਨਾਲੇ ਸਿੰਘਾਂ ਨੂੰ ਦਈਏ। ਇੱਕ ਪਾਸੇ ਤੁਹਾਡਾ ਰਾਜ ਹੈ, ਇੱਕ ਪਾਸੇ ਤਾਰਾ ਸਿੰਘ ਰਾਜ ਕਰੀ ਜਾਂਦਾ ਹੈ। ਹਮ ਤੋ ਟਕੇ ਇੱਕ ਹੀ ਦੇ ਥਾਹੇ, ਸਾਹਿਬ ਰਾਏ ਕਹਿਣ ਲੱਗਾ ਅਸੀਂ ਤੇ ਇੱਕ ਥਾਂ ਤੇ ਟੈਕਸ ਦੇਣਾ, ਜਾਂ ਤੁਹਾਨੂੰ ਦਿਆਂਗੇ ਜਾਂ ਸਿੰਘਾਂ ਨੂੰ ਦਿਆਂਗੇ। ਸੁਣ ਹਾਕਮ ਤਿਸ ਲੱਗ ਗਈ ਆਗ, ਹਾਕਮ ਨੂੰ ਇਹ ਸੁਣ ਕੇ ਬੜੀ ਅੱਗ ਲੱਗੀ। ਹੈ ਕੌਣ ਹੈ ਸਾਡੇ ਹੁੰਦਿਆਂ ਮਾਮਲਾ ਲੈਣ ਵਾਲਾ, ਅਸੀਂ ਮਾਲਕਾਂ ਮੁਲਕਾਂ ਦੇ। ਸੁੱਤੋ ਸ਼ੇਰ ਜਨ ਉਨਿਓ ਜਾਗ, ਜਿਵੇਂ ਸੁੱਤਾ ਸ਼ੇਰ ਜਾਗ ਪੈਂਦਾ, ਕਹਿੰਦੇ ਏਦਾਂ ਜਾਗ ਪਿਆ ਹਾਕਮ। ਤੋ ਪੁੱਛਿਓ ਹਾਕਮ ਸਿੰਘ ਹੈ ਕਿਤ ਥਾਏ, ਤੇ ਹਾਕਮ ਨੇ ਪੁੱਛਿਆ ਸਾਹਿਬ ਰਾਏ ਉਹ ਸਿੰਘ ਹੈਨ ਕਿੱਥੇ ਜਿਨ੍ਹਾਂ ਨੇ ਤੇਰੀਆਂ ਘੋੜੀਆਂ ਕੱਢੀਆਂ ਨੇ। ਕਹੇ ਜੱਟ ਜਹ ਬੁਟਰਨ ਬਾਏ, ਕਹਿਣ ਲੱਗਾ ਉਹ ਸਾਹਿਬ ਰਾਏ, ਜੱਟ ਕਹਿਣ ਲੱਗਾ ਉਹ ਬੁਟਰ ਗੋਤ ਦਾ ਜਿਹੜਾ ਬੁਟਰਾਂ ਦੀ ਵਾਏ ਹੈ। ਪਿੰਡ ਵਿੱਚ ਹੋਰ ਵੀ ਜਾਤਾਂ ਸਨ, ਪਰ ਬੁੱਟਰਾਂ ਦੇ ਘਰ ਜ਼ਿਆਦਾ ਹੋਣ ਕਰਕੇ ਬੁੱਟਰਾਂ ਦੀ ਵਾਂ ਕਹਿੰਦੇ ਸੀ। ਡੱਲ ਵਾਂ ਇਹ ਦੋ ਪਿੰਡ ਨੇ ਨੇੜੇ ਨੇੜੇ। ਸੋ ਵਾਂ ਪਿੰਡ ਵਿੱਚ ਤਾਰਾ ਸਿੰਘ ਬੁੱਟਰ ਰਹਿੰਦਾ ਹੈ। ਤਹਿ ਬਹਿਓ ਤਾਰਾ ਸਿੰਘ ਬੁੰਗੋ ਚਿਨਾਏ, ਬੁੰਗਾ ਚਿਣਾ ਕੇ ਬੜਾ ਉੱਚਾ ਤੇ ਉੱਥੇ ਨਿਸ਼ਾਨ ਲਾ ਕੇ ਬੈਠਾ ਹੋਇਆ। ਦਇਓ ਰੌਲ ਉਨ ਗਿਰਦੇ ਪਾਏ, ਉਹਨੇ ਸਾਰੇ ਇਲਾਕੇ 'ਚ ਧੂਮ ਮਚਾਈ ਹੋਈ ਹੈ। ਤਾਂ ਹਾਕਮ ਉਸ ਪੁੱਛੀ ਸਲਾਹੇ, ਹਾਕਮ ਨੇ ਉਹਨੂੰ ਫਿਰ ਪੁੱਛਿਆ ਕਿਤਕ ਜਮਈਅਤ ਹੈ ਤੇ ਪਾਹੇ, ਇਹ ਦੱਸ ਵੀ ਸਹਿ ਤਾਰਾ ਸਿੰਘ ਦੇ ਕੋਲ ਸਿੰਘ ਕਿੰਨੇ ਕ ਨੇ, ਫੌਜ ਕਿੰਨੀ ਕ ਹੈ। ਜੱਟ ਕਹੀ ਉਸ ਪੈ ਗੜ ਨਾਹੀ, ਅਗੋਂ ਜੱਟ ਕਹਿਣ ਲੱਗਾ ਸਾਹਿਬ ਰਾਏ, ਕਹਿੰਦਾ ਤਾਰਾ ਸਿੰਘ ਦੇ ਕੋਲ ਕੋਈ ਬਹੁਤੀ ਫੌਜ ਨਹੀਂ ਤੇ ਕਿਲਾ ਵੀ ਕੋਈ ਨੀ। ਕੋਈ ਦੋ ਇੱਕ ਚੁਬਾਰੇ ਹੈ ਉਨ ਪਾਹੀ, ਇੱਕ ਦੋ ਚੁਬਾਰੇ ਨੇ ਛੋਟੇ ਛੋਟੇ ਜਿਨ੍ਹਾਂ ਚ 10-20 ਬੰਦੇ ਰਹਿੰਦੇ ਨੇ। 10-20 ਸਿੰਘ ਤਾਂ ਸਦ ਹੀ ਰਹੇ, 10-20 ਸਿੰਘ ਰਹਿੰਦੇ ਨੇ ਉਹਦੇ ਕੋਲ। 10-5 ਔਰ ਵੀ ਆਵਹਿ ਜਹੈ, 10-5 ਹੋਰ ਆਣ ਜਾਣ ਵਾਲੇ ਨੇ, ਵੱਧ ਤੋਂ ਵੱਧ 30 ਬੰਦੇ ਰਹਿੰਦੇ ਨੇ। ਕਿਸ ਨੇ ਜੋ ਕਿਸ ਪਹਿ ਤਲਵਾਰ, ਤੇ ਉਹਨਾਂ ਕੋਲ ਕਿਸੇ ਕੋਲ ਬਰਛਾ ਤੇ ਕਿਸੇ ਕੋਲ ਗਾਤਰੇ ਤਲਵਾਰ ਹੁੰਦੀ ਹੈ। ਕਈ ਰਹੇ ਤਹਿ ਬਿਨ ਹਥਿਆਰ, ਤੇ ਕਈ ਬਿਨਾਂ ਹਥਿਆਰ ਦੇ ਹੀ ਰਹਿੰਦੇ। ਲੰਗਰ ਪਕਾਉਣ ਵਾਲੇ ਦੇਗੀਏ ਸਿੰਘ ਲੰਗਰ ਪ੍ਰਸ਼ਾਦ ਬਣਾਉਂਦੇ, ਉਹ ਤਾਂ ਸਾਧੂ ਜੇ ਵਿਚਾਰੇ, ਉਹਨਾਂ ਤਾਂ ਉੱਧੀ ਦੌੜ ਜਾਣਾ। ਜਿਹੜੇ ਬਰਛਿਆਂ ਵਾਲੇ ਬੰਦੂਕਾਂ ਵਾਲੇ ਹਨ ਉਹ 20-30 ਹਨ, ਉਹ ਜਿਹੜੇ ਨੇ ਉਹ ਭਾਵੇਂ ਲੜ ਲੈਣ, ਹਥਿਆਰ ਉਹਨਾਂ ਕੋਲ ਚੰਗੇ ਕੋਈ ਨਹੀਂ। ਸੁਣ ਹਾਕਮ ਚੜਿਓ ਪੱਟੀਓਂ ਧਾਏ, ਉਸ ਵੇਲੇ ਹਾਕਮ ਪੱਟੀਓਂ ਤੁਰ ਪਿਆ ਉਸੇ ਵੇਲੇ ਫੌਜ ਲੈ ਕੇ। ਮੋਹਰੇ ਤੋਰਿਓ ਕਰ ਸਾਹਿਬ ਰਾਏ, ਉਹਨੇ ਸਾਹਿਬ ਰਾਏ ਨੂੰ ਅੱਗੇ ਲਾ ਲਿਆ ਵੀ ਤੂੰ ਚੱਲ ਦੱਸ ਕਿੱਥੇ ਆ ਡੇਰਾ ਤਾਰਾ ਸਿੰਘ ਦਾ। 80 ਪਿਆਦੇ 25 ਅਸਵਾਰ, 80 ਪੈਦਲ ਤੇ 25 ਘੋੜ ਸਵਾਰ, 105 ਬੰਦਿਆਂ ਦੀ ਫੌਜ ਲੈ ਕੇ ਪੱਟੀਓਂ ਚੜਿਆ। ਤੁਰੇ ਤੁਰੋ ਕਰਤ ਮਾਰੋ ਮਾਰ, ਜਾਫਰ ਬੇਗ ਪੱਟੀ ਦਾ ਜਿਹੜਾ ਸੂਬੇਦਾਰ ਸੀਗਾ ਉੱਥੋਂ ਲੈ ਕੇ 105 ਬੰਦਿਆਂ ਦੀ ਫੌਜ ਮਾਰੋ ਮਾਰ ਕਰਦਾ ਵਾਂ ਪਿੰਡ ਨੂੰ ਆ ਰਿਹਾ। ਦੋਹਰਾ ਫੁਰਤੀ ਤੇ ਵਹਿ ਆਇਓ, ਮਤ ਸਿੰਘ ਸੁਣ ਨੱਠ ਜਾਏ, ਰਾਤ ਨੂੰ ਚੜਿਆ ਬਈ ਫੁਰਤੀ ਨਾਲ ਆਇਆ ਵੀ ਕਿਤੇ ਸਿੰਘਾਂ ਨੂੰ ਪਤਾ ਨਾ ਲੱਗ ਜੇ ਤੇ ਸਿੰਘ ਦੌੜ ਨਾ ਜਾਣ ਕਿਤੇ। ਲਈਅਕ ਘੇਰ ਸਵੇਰ ਤੋ ਦਈਅਕ ਲਾਹੌਰ ਪਹੁੰਚਾਏ, ਸਵੇਰ ਤੱਕ ਜਾਂਦੇ ਸੁੱਤੇ ਪੇ ਬੰਨ ਲਈਏ ਤੇ ਬੰਨ ਕੇ ਇਹਨਾਂ ਨੂੰ ਲਾਹੌਰ ਪਹੁੰਚਾ ਦਈਏ ਤੇ ਨਵਾਬ ਜਕਰੀਏ ਤੋਂ ਇਨਾਮ ਲਈਏ। ਜਾਓ ਬਈ ਇਬ ਬਘੇਲ ਸਿੰਘ ਬਾਣੀ ਭੋਗ ਪਾਇਓ, ਇੱਧਰ ਬਾਬਾ ਬਘੇਲ ਸਿੰਘ ਜੀ ਅੰਮ੍ਰਿਤ ਵੇਲੇ ਬਾਣੀ ਦਾ ਪਾਠ ਨਿਤਨੇਮ ਕਰਕੇ ਬਾਣੀ ਦਾ ਭੋਗ ਪਾ ਕੇ ਕਰ ਅਰਦਾਸ ਸਿੰਘ ਜੰਗਲ ਧਾਇਓ, ਅਰਦਾਸਾ ਕਰਕੇ ਗੜਵਾ ਲੈ ਕੇ ਜੰਗਲ ਪਾਣੀ ਨੂੰ ਤੁਰ ਪਿਆ ਸਿੰਘ ਅੰਮ੍ਰਿਤ ਵੇਲੇ। ਆਵਤ ਫੌਜ ਤੁਰਕ ਨਦਰ ਉਸ ਆਈ, ਕੋਈ ਅੱਧਕ ਕਿਲੋਮੀਟਰ ਡੇਰਿਓ ਬਾਹਰ ਆਇਆ ਸੀ ਕਿ ਭਾਈ ਬਾਬਾ ਬਘੇਲ ਸਿੰਘ ਨੂੰ ਨਜ਼ਰ ਆਇਆ ਬਈ ਤੁਰਕਾਂ ਦੀ ਫੌਜ ਆ ਗਈ। ਇਹ ਉਹੀ ਬਘੇਲ ਸਿੰਘ ਹੈ ਜਿਹੜਾ ਘੋੜੀਆਂ ਕੱਢ ਕੇ ਲਏ ਆ। ਸੋ ਇਹ ਇਕੱਲਾ ਹੀ ਸਿੰਘ ਜੰਗਲ ਪਾਣੀ ਨੂੰ ਜਦੋਂ ਸਵੇਰੇ ਸਵੇਰੇ ਗਿਆ, ਥੀ ਤੁਰਕਣ ਸਿਰ ਸਿੰਘਣ ਆਵਾਈ, ਉਸ ਵੇਲੇ ਖਾਲਸਾ ਜੀ ਪਤਾ ਤੇ ਹੈ ਹੀ ਸੀ ਵੀ ਹੁਣ ਇਹਨਾਂ ਨੇ ਆਉਣਾ ਹੀ ਹੈ, ਤਿਆਰੀਆਂ ਤਾਂ ਮਾੜੀਆਂ ਮੋਟੀਆਂ ਸਿੰਘ ਕਰੀ ਬੈਠੇ ਸਨ।
ਹੱਥ ਨੇਜੋ ਉਸ ਗਾਤਰੈ ਤਲਵਾਰ। ਤੇ ਸਿੰਘਾਂ ਦੀ ਮਰਜ਼ਾਦਾ ਹੈ ਅੱਜ ਕੱਲ੍ਹ ਤੇ ਮੈਂ ਦੇਖਿਆ ਜੇ ਲੈਟਰਨ ਬਾਥਰੂਮ ਜਾਣਾ ਹੋਵੇ ਨਾ ਕਈ ਸਿਰ ਤੇ ਕਿਰਪਾਨ ਬੰਨਣਗੇ ਕਈ ਬੜੇ ਔੜ ਪੌੜ ਕਰਨਗੇ ਚਲੋ ਠੀਕ ਹੈ ਪਰ ਪੁਰਾਤਨ ਸਿੰਘ ਜਾਂਦੇ ਸੀ ਨਾ ਜੰਗਲ ਗਾਤਰੇ ਤਲਵਾਰ ਬਰਛਾ ਸਾਰਾ ਨਾਲ ਲੈ ਕੇ ਜਾਂਦੇ ਸੀ ਇਹ ਥੋੜ੍ਹਾ ਵੀ ਘਰ ਸ਼ਸਤਰ ਚੁੱਕਣ ਆਵਾਂਗੇ ਉਸ ਵੇਲੇ ਗਾਤਰੇ ਤਲਵਾਰ ਢਾਲ ਬਰਛਾ ਗੜਵਾ ਕੋਲ ਸੀਗਾ ਉਹਦੇ ਗੜਵੋ ਜਲ ਦੂਏ ਹੱਥ ਸੌ ਚਵਾਰ ਲੋਹੇ ਦਾ ਗੜਵਾ ਹੱਥ ਵਿਚ ਸੀ ਖੱਬੇ ਤੇ ਸੱਜੇ ਚ ਬਰਛਾ ਸੀ ਵੇਖ ਸਿੰਘ ਚਿਤ ਮਤਾ ਮਤਾਇਆ ਸਾਹਮਣੇ ਤੁਰਕਾਂ ਦੀ ਫੌਜ ਘੋੜਿਆਂ ਦੀ ਟਾਪ ਸੁਣੀ ਬਘੇਲ ਸਿੰਘ ਨੇ ਸੋਚਿਆ ਅਬ ਖਬਰ ਕਰਨ ਜਾਓ ਜੇ ਪਿਛਲੇ ਦਾਇਆ ਕਹਿੰਦੇ ਜੇ ਮੈਂ ਹੁਣ ਪਿਛਲੇ ਸਿੰਘਾਂ ਨੂੰ ਜਾ ਕੇ ਖਬਰ ਕਰਾਂ ਵੀ ਸਿੰਘੋ ਤੁਰਕਾਂ ਦੀ ਫੌਜ ਆ ਗਈ ਹੈ ਉੱਠੋ ਜਾਗ ਤਿਆਰ ਪਰ ਤਿਆਰ ਹੋਵੋ ਜੇ ਮੈਂ ਪਿਛਲਿਆਂ ਨੂੰ ਖਬਰ ਕਰਨ ਗਿਆ ਸਿੰਘ ਕਹਿਣਗੇ ਡਰ ਮੁੜ ਆਇਆ ਤੇ ਸਿੰਘ ਕਹਿਣਗੇ ਵੀ ਬਘੇਲ ਸਿੰਘ ਡਰ ਕੇ ਆ ਗਿਆ ਮੁੜ ਕੇ ਆ ਗਿਆ ਡਰ ਕੇ ਤੁਰਕਾਂ ਤੋਂ ਇਹਨਾਂ ਹੀ ਥੋ ਦੰਗੋ ਉਠਾਇਆ ਫਿਰ ਉਹ ਕਹਿਣਗੇ ਛੇੜ ਵੀ ਇਹਨੇ ਛੇੜੀ ਸੀ ਤੇ ਆਪ ਭੱਜ ਕੇ ਆ ਗਿਆ ਉਨ ਕੋ ਖਬਰ ਆਪੇ ਹੋਏ ਆਊਗੋ ਬਘੇਲ ਸਿੰਘ ਸੋਚਦਾ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਜਦੋਂ ਇੱਥੇ ਠਾ ਠਾ ਕਰਾਂਗੇ ਮਾਰ ਕੂਟ ਜਬ ਜੰਗ ਕੀ ਪਾਊ ਜਦੋਂ ਮਾਰ ਕੁੱਟ ਕਰਾਂਗੇ ਜੰਗ ਮਚਾਵਾਂਗੇ ਪਿਛਲੇ ਆਪੇ ਜਾਗ ਪੈਣਗੇ ਉਨ ਦਇਓ ਲਲਕਾਰੋ ਤੁਰਕਣ ਬੁਲਾਈ ਅੱਗੋਂ ਬਾਬਾ ਬਘੇਲ ਸਿੰਘ ਨੇ ਫਿਰ ਆਉਂਦੀ ਹੋਈ ਤੁਰਕਾਂ ਦੀ ਫੌਜ ਨੂੰ ਲਲਕਾਰਾ ਮਾਰਿਆ ਤੁਮ ਤੁਰਿਓ ਅੱਗੇ ਹਮ ਬਾਤ ਸੁਣਾਈ ਉਹ ਕਹਿਣ ਲੱਗੇ ਕਿੱਧਰ ਜਾਂਦੇ ਹੋ ਜਵਾਈ ਦਾ ਖੜਾ ਤੁਹਾਡਾ ਸਤਿ ਸ੍ਰੀ ਅਕਾਲ ਦਾ ਜਕਾਰਾ ਗਜਾ ਕੇ ਲਲਕਾਰ ਦਿੱਤਾ ਫੌਜਾਂ ਨੂੰ ਓ ਸਾਹਿਬ ਰਾਏ ਲਇਓ ਪਛਾਣ ਸਾਹਿਬ ਰਾਏ ਨੇ ਆਵਾਜ਼ ਪਛਾਣ ਲਈ ਕਹਿਓ ਹਾਕਮ ਹੈ ਮਤ ਇਹ ਪਾਏ ਜਾਣ ਕਹਿਣ ਲੱਗਾ ਖਾਨ ਸਾਹਿਬ ਲੜਾਈ ਦੀ ਜੜ ਤੇ ਆ ਫਿਰਦੀ ਹੈ ਜਹ ਹੈ ਸਿੰਘਨ ਮੈਂ ਵੱਡੀ ਵਿਆਦ ਇਹ ਸਿੰਘਾਂ ਚ ਵੱਡੀ ਵਿਆਦ ਹੈ ਇਹ ਸਾਰਿਆਂ ਤੋਂ ਵੱਡਾ ਲੜਾਕਾ ਯੋਧਾ ਹੈ ਇਸ ਇੱਕ ਮਾਰੇ ਹੋਏ ਜਹ ਹੈ ਆਦ ਇਹਨੂੰ ਮਾਰਿਆ ਅੱਧਾ ਕੰਮ ਹੋ ਜਾਣਾ ਇਕੱਲੇ ਨੂੰ ਮਾਰ ਲਓ ਅੱਧੇ ਮਾਰ ਕੇ ਸਮਝੋ ਸਿੱਖ ਇਹੀ ਚੋਰ ਹੈ ਘੋੜੀਆਂ ਵਾਰੋ ਇਹ ਬਘੇਲ ਸਿੰਘ ਹੈ ਜਿਹੜਾ ਮੇਰੀਆਂ ਘੋੜੀਆਂ ਕੱਢ ਕੇ ਲੈ ਗਿਆ ਉਹਦੀ ਆਵਾਜ਼ ਹੈ ਉਹੀ ਗਰਜਦਾ ਪਿਆ ਹੈ ਸਿੰਘਾ ਮਦ ਵੱਡੋ ਖਵਾਰੋ ਇਹ ਸਿੰਘਾਂ ਵਿੱਚ ਸਭ ਤੋਂ ਭਿਆਨਕਰ ਯੋਧਾ ਹੈ ਦੋਹਰਾ ਤੋ ਹਾਕਮ ਹੱਲਾ ਕੀਓ ਮਤ ਸਿੰਘ ਪਾਵੈ ਜਾਣ ਤੇ ਹਾਕਮ ਨੇ ਹੱਲਾ ਬੋਲਦਾ ਕਹਿੰਦਾ ਫੜ ਲੋ ਇਹਨੂੰ ਬਘੇਲ ਸਿੰਘ ਤੇ ਦੌੜ ਨਾ ਜਾਏ ਸਿੰਘ ਭੀ ਅੱਗਿਓ ਕੁੱਦ ਪਇਓ ਤਹੀ ਮੱਚ ਗਇਓ ਘਾਣ ਉੱਥੇ ਸਿੰਘ ਨੇ ਵੀ ਆਪਣਾ ਨੇਜਾ ਤਿੱਖਾ ਕਰ ਲਿਆ ਘਾਣ ਦਾ ਘਮਸਾਣ ਦਾ ਯੁੱਧ ਮੱਚ ਗਿਆ ਜਾਓ ਪਈ ਓਏ ਤੀਰ ਬੰਦੂਕ ਤੱਕ ਉਸੇ ਚਲਾਹੇ ਉਹ ਕੱਲੇ ਬਘੇਲ ਸਿੰਘ ਨੂੰ ਸੈਂਕੜੇ ਬੰਦੇ ਘੇਰ ਕੇ ਤੀਰਾਂ ਗੋਲੀਆਂ ਨਾਲ ਮਾਰਨ ਲੱਗੇ ਵਹਿਰਾਲ ਗਇਓ ਓਨ ਹੀ ਮਾਹੇ ਪਰ ਉਹ ਸ਼ੇਰ ਦੀ ਤਰ੍ਹਾਂ ਛਾਲ ਮਾਰ ਕੇ ਉਹਨਾਂ ਦੇ ਵਿੱਚ ਜਾ ਵੜਿਆ ਉਨ ਕੇ ਸ਼ਸਤਰ ਉਨ ਲੱਗ ਪਾਹੇ ਤੇ ਉਹਨਾਂ ਦੇ ਸ਼ਸਤਰ ਉਹਨਾਂ ਨੂੰ ਵੀ ਲੱਗਣ ਲੱਗ ਪਏ ਰਾਤ ਹਨੇਰੀ ਸਮਝ ਨਾ ਆਹੇ ਰਾਤ ਹਨੇਰੀ ਸੀ ਸਮਝ ਹੀ ਨੀ ਆਉਂਦੀ ਕਿੱਧਰ ਗੋਲੀ ਚਲਾਈਏ ਤੇ ਕਿੱਧਰ ਵਾਰ ਕਰੀਏ ਕਿਸੇ ਨੇਜਾ ਕਿਸ ਮਾਰੇ ਤਲਵਾਰ ਕਿਸੇ ਨੂੰ ਨੇਜਾ ਮਾਰਦਾ ਕਿਸੇ ਨੂੰ ਤਲਵਾਰ ਤੇ ਝਟਕੀ ਜਾਂਦਾ ਦੁਸ਼ਮਣਾਂ ਨੂੰ ਉੱਪਰ ਘੋੜਿਆਂ ਸਿੰਘ ਤੁਰਤ ਦਏ ਡਾਰ ਘੋੜਿਆਂ ਨੂੰ ਸੁੱਟ ਕੇ ਥੱਲੇ ਮਾਰਦਾ ਪਲਟ ਕੇ ਇੱਕ ਹੁਤੋ ਭਤੀਜੋ ਉਸ ਫੌਜਦਾਰ ਜਾਫਰ ਬੇਗ ਦਾ ਇੱਕ ਭਤੀਜਾ ਸੀ ਫੌਜਦਾਰ ਦਾ ਭਤੀਜਾ ਸੀ ਰੌਲਾ ਗੌਲਾ ਮੈਂ ਵਹਿ ਭਇਓ ਮਾਰ ਉਹ ਵੀ ਭਾਈ ਬਘੇਲ ਸਿੰਘ ਦੇ ਬਰਛੇ ਦਾ ਸ਼ਿਕਾਰ ਹੋ ਗਿਆ ਮਾਰਿਆ ਗਿਆ ਸੱਕਾ ਭਤੀਜਾ ਮਾਰ ਦਿੱਤਾ ਪੱਟੀ ਦੇ ਨਵਾਬ ਦਾ ਕਿਆ ਜਾਣੋ ਕਿਸ ਤੈ ਲੱਗ ਗਈ ਪਤਾ ਨੀ ਕਿਹਦੇ ਤੋਂ ਵੱਜੀ ਖੇਡ ਤਲਵਾਰ ਚੱਲ ਗਈ ਨਾਏ ਬਘੇਲ ਸਿੰਘ ਫਤਿਹ ਸੋ ਆਈ ਪਰ ਫਤਿਹ ਬਘੇਲ ਸਿੰਘ ਨੂੰ ਹੀ ਆਈ ਉਹ ਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰ ਰਹੇ ਕੱਲੇ ਨੇ ਕਈ ਫੜਕਾ ਦਿੱਤੇ ਤੌਲਾ ਆਣ ਪਿਆਦੇ ਪਏ ਜਦੋਂ ਭਾਈ ਬਘੇਲ ਸਿੰਘ ਨੂੰ ਚਾਰੇ ਪਾਸਿਓਂ ਪਿਆਦਿਆਂ ਨੇ ਘੇਰ ਲਿਆ ਮਾਰ ਗੋਲੀ ਸਿੰਘ ਪੱਟ ਭੰਨ ਦਏ ਉਹਨਾਂ ਨੇ ਗੋਲੀਆਂ ਮਾਰ ਕੇ ਪੱਟ ਪੱਟ ਭੰਨੇ ਪਹਿਲਾਂ ਦੌੜੇ ਨਾ ਸਿੰਘ ਚੱਲੀ ਬੰਦੂਕ ਸਿੰਘਾਂ ਨੂੰ ਸੁਣ ਪਾਈ ਜਦੋਂ ਗੋਲੀਆਂ ਦੀ ਆਵਾਜ਼ ਡੇਰੇ ਵਾਲੇ ਸਿੰਘਾਂ ਨੂੰ ਪਹੁੰਚੀ ਤਾਰਾ ਸਿੰਘ ਨੂੰ ਪਤਾ ਲੱਗਾ ਨਿਕਲ ਸਿੰਘਾਂ ਨੇ ਦਈ ਭਜਾਏ ਲੜਾਈ ਉਹ ਵੀ ਦੌੜ ਕੇ ਬੰਦੂਕਾਂ ਤਲਵਾਰਾਂ ਲੈ ਕੇ ਉਧਰ ਨੂੰ ਦੌੜੇ ਜਿੱਧਰ ਤੁਰਕਾਂ ਦੀ ਫੌਜ ਆਈ ਲੜ ਰਹੀ ਸੀ ਬਘੇਲ ਸਿੰਘ ਨਾਲ ਤੁਰਕ ਚਾਲੂ ਕਰ ਦਏ ਹਟਾਏ ਸਿੰਘਾਂ ਨੇ ਜਾਂਦੇ ਹੀ ਤੁਰਕਾਂ ਨੂੰ ਚਾਲੂ ਕਰ ਦਿੱਤਾ ਤੇ ਭਾਜੜ ਪਾਤੀ ਤੇ ਜਾਫਰ ਬੇਗ ਪੱਟੀ ਦਾ ਜੁੱਤੀਆਂ ਛੱਡ ਕੇ ਭੱਜ ਗਿਆ ਮੋਏ ਦੋਇਓ ਭਾਈ ਪਰ ਦੋਇਓ ਭਰਾਏ ਦੋ ਦੇ ਭਤੀਜੇ ਤੇ ਦੋ ਦੇ ਭਰਾ ਮਾਰੇ ਗਏ ਤੇ ਆਪ ਵੀ ਜ਼ਖਮੀ ਹੋ ਕੇ ਮੁੜਿਆ ਦੋਹਰਾ ਹੋਏ ਚਾਲੂ ਫੌਜਦਾਰ ਮੁੜ ਉਤਰਿਓ ਕੰਬੂ ਕੀ ਜਾਏ ਉਥੋਂ ਦੌੜ ਕੇ ਨਾ ਉਹ ਆਪਣੇ 100 ਸਿਪਾਹੀਆਂ ਜੋ ਅੱਧੇ ਪਜੱਧੇ ਮਰਵਾ ਕੇ
ਆਪ ਦੋ ਭਤੀਜੇ ਤੇ ਦੋ ਭਰਾ ਮਰਵਾ ਕੇ ਕੰਬੋ ਕੀ ਮਾੜੀ ਜੇ ਸੁਖਸੇ ਦਾ ਪਿੰਡ ਹੈ ਕੰਬੋ ਕੀ ਪਿੰਡ ਜਾ ਠਹਿਰਿਆ। ਹੁਣ ਡੇਰ ਲਾਹੌਰੈ ਰੁਖ ਕੀਓ ਫਿਰ ਯਾਦ ਨਬਾਹ ਪਾਹੇ ਆਪਣੇ ਭਤੀਜਿਆਂ ਦੀਆਂ ਲੋਥਾਂ ਚੁੱਕ ਕੇ ਲਾਹੌਰ ਨੂੰ ਹੀ ਤੁਰ ਗਿਆ ਪੱਟੀ ਨੀ ਗਿਆ ਕਹਿੰਦਾ ਵੱਡੇ ਖਾਨ ਨੂੰ ਰੋਈਏ ਪਿੱਟੀਏ ਜਾ ਕੇ ਵੀ ਸਾਡਾ ਤਾਂ ਟੱਬਰ ਹੀ ਮਾਰ ਛੱਡਿਆ ਜੇ।